नानक अंगद गुरु अमरदास सुखकंद रामदास अर्जुन गुरु बार श्री हर गोबिंद हरि राय हर कृष्ण गुर तेग बहादुर चंद दसवें गोबिंद सिंह गुरु नमो जोर कर बंद जिसमें अमृत ज्ञान है मानक भगत वैराग गुरु ग्रंथ साहिब उदद बंदों कर अनुराग कहाँ बुद्ध प्रभ तुच्छ हमारी वर्ण सकै महिमा जो तिहारी हम ना सकत कर सिफत तुम्हारी आप लिहो तुम कथा सुधारी हम ना सकत कर सिफत तुम्हारी आप लिहो तुम कथा सुधारी सतनाम वाहिगुरु साहिब जी दोहरा तौ मरी मोहे सो कही फिर भिन्न भिन्न मोहे समझाई पंथ रचियो जिम सतगुरु और भयो कित दाई वाहिगुरु जी का खालसा वाहिगुरु जी की फतेह गरीब नवाज सच्चे पातशाह जी दी साजी नवाजी होई गुरु खालसा साध संगत जी माई भाई सब बड़े भागां वाले हो रोज़ शाम के दीवाना विच गुरबाणी का कीर्तन ढाडी सिंह तो गुर इतिहास सरवण करते हो श्री गुरु पंथ प्रकाश की कथा पिछले दिनों तो आरंभ की है भावें ये कथा इतनी महान विशेष है भी ये सारे ही प्रकरण विचारने योग हैं परंतु समय के अभाव करके विचों विचों असी आप जी नाल विचारां सांझियां कर रहे हैं फिर भी कोशिश की जा रही है भी जरूरी जरूरी जड़े पक्ष हैं वो संगतां नाल सांझे हो जाए सो जो भाई साहब जी ने कैप्टन मरी नूं दस्या सी खालसे दा इतिहास अंग्रेज़ां ने पूछा सी ते अंग्रेज़ बार बार पूछी जांदा भी ये गल दसो किवें हुई है ये किवें हुई है हर गल क्योंकि तुसीं इत्थे अंग्रेज़ां दी रहिंदे हो इन्ना ज़्यादा अपने पंजाबी नहीं खोजबीन करते जिन्हें ये लोग करते हर बरी गल नूं बरीकी ने पूछते ये किवें होया फिर किवें होया वो की गल होई तो दिमाग बहुत तेज है इन्हां दा इस करके सवाल ते सवाल करी जांदे है उन्होंने जो सवाल किया भी पंथ किवें रचिया दसवें पातशाह ने खालसा किवें साजिया वो हुण कवि जी नूं पूछ रहे ते कवि जी दस रहे है सुनो प्यार नाल सारी संगत आखो सतनाम श्री वाहे गुरु साहिब जी सतनाम श्री वाहे गुरु साहिब जी दोहरा तौ मरी मोहे सो कही फिर भिन्न भिन्न मोहे समझाए कैप्टन मरी कहन लगा भाई रतन सिंह जी सारी गल वखरी वखरी करके निर्णय करके दसो मैनू पंथ रचियो जिम सतगुरु और भयो कित दाई खालसा पंथ कलगी धर जी ने किवें रचिया सी केड़े हालातां विच रचिया सी क्योंकि गुरु तेग बहादुर साहब की शहीदी होई ते उस तो बाद गुरु साहब सच्चे पातशाह ने अपने शस्त्रधारी फौजी जवान जदों भर्ती करने शुरू कर दिते ते उसनू वेख के हकूमत जड़ी है वह वैर विरोध की भावना रखन लग पई ते पहाड़ी राजियां ने बहुत ज़्यादा विरोध किया वो सारियां गल्लां भाई रतन सिंह ने संखेप विच दस दित्तियां हुण वह कैप्टन मरी पुछदा भी खालसा किवें साजिया है जाओ पई थी तुरकन की बड़पत साही क्योंकि तुरकां दी पातशाही बड़ी वड्डी सी तुरकां दा राज बड़ा वड्डा सी कहिंदे 22 लख फौज तां हर वेले औरंगजेब कोल तैयार रहिंदी सी जंग करन वास्ते 22 लख घोड़ सवार सन हाथियां दी गिणती दा कोई अंत नहीं सी 10,000 वड्डियां तोपां ते 50,000 छोटियां तोपां सन एडा वड्डा तोपखाना सी हजारां सैकड़े किले सन ते खजानिया का कोई अंत नहीं सी चढ़दे तो छिपते तक बंगाल ढाके बंगलादेश तो लैके काबुल तक कश्मीर लेह लद्दाख चीन की हद तो लैके कन्याकुमारी तक सारे पासे हिंदुस्तान दे विच बादशाह औरंगजेब का टंका बजदा सी जिवें अजकल अमरीका वड्डी ताकत है उस वेले खालसा जी हिंदुस्तान दुनिया की सब तो वड्डी ताकत सी मुगलों की बादशाह
ਮੱਕੇ ਮਦੀਨੇ ਤੱਕ ਮੁਜਾਵਰ ਵੀ ਜਿਹੜੇ ਸਨ, ਇਤਿਹਾਸ ਜ਼ਿਕਰ ਆਉਂਦਾ, ਮੁਸਲਮਾਨੀ ਕਿਤਾਬਾਂ 'ਚ ਗੱਲਾਂ ਆਉਂਦੀਆਂ ਨੇ। ਮੱਕੇ ਮਦੀਨੇ ਤੱਕ ਹਿੰਦੁਸਤਾਨ ਤੋਂ ਰਾਏ ਮੰਗਾਈ ਜਾਂਦੀ ਸੀ ਵੀ ਤੁਹਾਡੀ ਕੀ ਰਾਏ ਹੈ। ਔਰੰਗਜ਼ੇਬ ਜੋ ਕਹਿੰਦਾ ਸੀ ਉਹ ਉੱਥੇ ਵੀ ਮੰਨਿਆ ਜਾਂਦਾ ਸੀ, ਇਤਨਾ ਉਹਦਾ ਪ੍ਰਭਾਵ ਸੀਗਾ, ਐਸਾ ਵੱਡਾ ਉਹਨਾਂ ਦਾ ਰਾਜ ਭਾਗ ਸੀ। ਹੁਕਮ ਤੁਰਤ ਲੰਗ ਸੂਬੇ ਬਾਈ, ਕਹਿੰਦੇ 22 ਸੂਬੇ ਸਨ ਜਿਨ੍ਹਾਂ ਵਿੱਚ ਬਾਦਸ਼ਾਹ ਔਰੰਗਜ਼ੇਬ ਦਾ ਹੁਕਮ ਚੱਲਦਾ ਸੀ। ਹਿੰਦੁਸਤਾਨ ਦੇ ਉਸ ਵੇਲੇ ਜਿਵੇਂ ਅੱਜ ਕੱਲ੍ਹ ਪੰਜਾਬ, ਹਰਿਆਣਾ, ਯੂਪੀ, ਬਿਹਾਰ, ਬੰਗਾਲ, ਮੱਧ ਪ੍ਰਦੇਸ਼, ਮਹਾਰਾਸ਼ਟਰ, ਤਮਿਲਨਾਡੂ, ਕੇਰਲਾ ਸੂਬੇ ਨੇ ਨਾ, ਉਸ ਵੇਲੇ 22 ਸੂਬੇ ਸੀ ਔਰੰਗਜ਼ੇਬ ਦੇ ਹਿੰਦੁਸਤਾਨ ਦੇ ਵਿੱਚ। ਮੱਧ ਸਮੁੰਦਰ ਟਾਪੂ ਘਣੇ, ਔਰ ਸਮੁੰਦਰ 'ਚ ਕਈ ਟਾਪੂ ਸਨ ਜਿੱਥੇ ਇਹਨਾਂ ਦਾ ਪ੍ਰਬੰਧ ਚੱਲਦਾ ਸੀ। ਸਮੁੰਦਰ ਵਿੱਚ ਵੀ ਚੰਗਾ ਰਾਜ ਇਹਨਾਂ ਦਾ ਚੱਲਦਾ ਸੀ ਔਰੰਗਜ਼ੇਬ ਦਾ। ਦੱਖਣ ਪੂਰਬ ਪਰਬਤ ਸਣੇ, ਔਰ ਦੱਖਣ ਤੇ ਪੂਰਬ ਦੇ ਵਿੱਚ ਵੀ ਔਰੰਗਜ਼ੇਬ ਦਾ ਹੁਕਮ ਚੱਲਦਾ ਸੀ। ਰਈਅਤ ਹੁਤੋ ਦੇਸ਼ ਉਨ ਸਾਰੋ, ਸਾਰਾ ਹਿੰਦੁਸਤਾਨ ਉਹਨਾਂ ਦੀ ਰਈਅਤ ਸੀ। ਕਿਮ ਕਰ ਵੱਧ ਗਯੋ ਸਿੰਘਣ ਪਸਾਰੋ, ਇਕ ਰਤਨ ਸਿੰਘ ਜੀ ਇੰਨਾ ਕੁਝ ਹੁੰਦਿਆਂ ਸਿੰਘ ਕਿਵੇਂ ਵੱਧ ਗਏ? ਸਰਕਾਰ ਨੂੰ ਪਤਾ ਨਹੀਂ ਲੱਗਾ, ਸਰਕਾਰ ਨੇ ਸਿੰਘ ਦਬਾਏ ਨਹੀਂ, ਸਿੰਘਾਂ ਦੀ ਤਾਕਤ ਇੰਨੀ ਕਿਵੇਂ ਬਣ ਗਈ ਕਿ ਉਹ ਮੁੱਠੀ ਭਰ ਸਿੰਘ ਪੰਜਾਬ ਦੇ ਰਾਜੇ ਬਾਦਸ਼ਾਹ ਬਣ ਗਏ? ਕਿਵੇਂ ਹੋਇਆ ਹੈ ਸਾਰਾ ਕੁਝ? ਰਈਅਤ ਉਹਨਾਂ ਕਿਮ ਆਕੀ ਭਈ, ਐਡਾ ਵੱਡਾ ਔਰੰਗਜ਼ੇਬ ਦਾ ਦਬਦਬਾ ਸੀ ਤੇ ਰਈਅਤ ਉਹਨਾਂ ਤੋਂ ਬਾਗ ਕਿਵੇਂ ਹੋ ਗਈ? ਤਿੰਨ ਕੀ ਫੌਜ ਕਹਾਂ ਥੀ ਗਈ, ਪਰਜਾ ਜਦੋਂ ਬਾਗੀ ਹੋਈ ਤੇ ਫੌਜ ਕਿੱਥੇ ਹੋਈ ਗਈ ਹੋਈ ਸੀ? ਕਿਆ ਔਰੰਗਜ਼ੇਬ ਦੀ ਫੌਜ ਸੁੱਤੀ ਪਈ ਸੀ? ਔਰੰਗਜ਼ੇਬ ਸੁੱਤਾ ਪਿਆ ਸੀ ਵੀ ਉਹਦੇ ਸੁੱਤਿਆਂ ਹੀ ਸਾਰੇ ਸਿੰਘ ਪੈਦਾ ਹੋ ਗਏ ਤੇ ਬਾਗੀ ਹੋ ਗਏ? ਕਹਿ ਉਨ ਸਿੰਘਣ ਖਬਰ ਨਾ ਪਾਈ, ਕੀ ਉਹ ਸਰਕਾਰ ਨੂੰ ਸਿੰਘਾਂ ਦੇ ਪੈਦਾ ਹੋਣ ਦੀ ਖਬਰ ਨਹੀਂ ਮਿਲੀ? ਸਿੰਘ ਇੰਨੇ ਹੀ ਖੁਫੀਆ ਤਰੀਕੇ ਨਾਲ ਕੰਮ ਕਰ ਗਏ ਨੇ ਵੀ ਸਰਕਾਰ ਸੁੱਤੀ ਰਹਿ ਗਈ ਹੈ। ਹਾਂਜੀ, ਕਹਿ ਤੁਰਕਨ ਗੁਰੂਆਂ ਬੈਰ ਨਾ ਥਾਈ, ਕਿਆ ਗੁਰੂਆਂ ਦਾ ਤੇ ਬਾਦਸ਼ਾਹ ਔਰੰਗਜ਼ੇਬ ਦੇ ਪਰਿਵਾਰ ਦਾ ਵੈਰ ਨਹੀਂ ਸੀਗਾ? ਜੇ ਵੈਰ ਹੋਵੇ ਤੇ ਬੰਦਾ ਸੁਚੇਤ ਰਹਿੰਦਾ ਹੀ ਹੈ ਨਾ। ਉਹਦੇ ਕਹਿਣ ਦਾ ਮਤਲਬ ਅੰਗਰੇਜ਼ ਇਹ ਪੁੱਛ ਰਿਹਾ ਵੀ ਤੁਸੀਂ ਵੱਧ ਕਿਵੇਂ ਗਏ? ਕੀ ਔਰੰਗਜ਼ੇਬ ਸੁੱਤਾ ਸੀ ਜਾਂ ਉਹਦਾ ਆਗੂ ਤੁਹਾਡੇ ਨਾਲ ਕੋਈ ਪਹਿਲਾਂ ਵੈਰ ਵਿਰੋਧ ਨਹੀਂ ਸੀ? ਨਾਲੇ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਗੁਰੂਆਂ ਨੂੰ ਤੱਤੀਆਂ ਤਵੀ 'ਤੇ ਪਾਇਆ, ਸ਼ਹੀਦ ਕੀਤਾ, ਫਿਰ ਇਹਦਾ ਮਤਲਬ ਉਹਨਾਂ ਦੀ ਨਿਗ੍ਹਾ ਤਾਂ ਪੂਰੀ ਹੋਣੀ ਹੈ, ਚੌਕਸੀ ਤਾਂ ਪੂਰੀ ਹੋਵੇਗੀ, ਉਹਨਾਂ ਦੀ CID ਸ੍ਰੀ ਅਨੰਦਪੁਰ ਸਾਹਿਬ ਘੁੰਮਦੀ ਹੋਏਗੀ। ਸਾਰਾ ਕੁਝ ਹੁੰਦਿਆਂ ਵੀ ਕਿਵੇਂ ਵੱਧ ਗਏ? ਕਹਿ ਤੁਰਕਣ ਸਿੰਘਣ ਹੋ ਗਈ ਮੀਜਾ, ਜਾਂ ਕਿ ਤੁਰਕਾਂ ਦੀ ਅਤੇ ਸਿੰਘਾਂ ਦੀ ਸੁਲਾਹ ਹੋ ਗਈ ਸੀ ਉਸ ਵੇਲੇ? ਵੀ ਸੁਲਾਹ ਹੋਈ ਹੋਵੇ ਨਾ ਤਾਂ ਫਿਰ ਬੰਦਾ ਹੌਲੇ ਹੌਲੇ ਵੱਧਦਾ ਰਹਿੰਦਾ। ਕਿਆ ਤੁਰਕਾਂ ਨੇ ਸਿੰਘਾਂ ਨੇ ਆਪਸ 'ਚ ਕੋਈ ਮਤਾ ਕਰ ਲਿਆ ਸੀ ਵੀ ਤੁਸੀਂ ਕੰਮ ਕਰੀ ਚੱਲੋ, ਅਸੀਂ ਵੀ ਤੁਹਾਨੂੰ ਕੁਝ ਕਹਿੰਦੇ? ਇੱਦਾਂ ਕੋਈ ਗੱਲ ਹੋਈ ਸੀ? ਹਾਂਜੀ, ਕਹਿ ਉਹਨ ਜਾਣਿਓ ਪੰਥਨ ਤੀਜਾ, ਕਿਆ ਉਹਨਾਂ ਨੇ ਤੀਜੇ ਪੰਥ ਬਾਰੇ ਜਾਣਿਆ ਨਹੀਂ? ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਇਹ ਤੀਸਰਾ ਪੰਥ ਪੈਦਾ ਹੋ ਰਿਹਾ ਹੈ, ਸਾਡੇ ਅੱਗੇ ਕੰਡੇ ਖਿਲਾਰ ਦੇਣਗੇ? ਕਹਿ ਉਹਨ ਮੈਂ ਨਾ ਥੋ ਕੋ ਸਿਆਨੋ, ਕਿਆ ਮੁਗਲਾਂ 'ਚ ਕੋਈ ਸਿਆਣਾ ਕੋਈ ਨਹੀਂ ਸੀ? ਦਿੱਲੀ ਦੇ ਵਿੱਚ, ਲਾਹੌਰ ਦੇ ਵਿੱਚ, ਪਿਸ਼ੌਰ ਦੇ ਵਿੱਚ ਵੱਡੇ ਵੱਡੇ ਸੂਬੇਦਾਰ ਬੈਠੇ ਸੀ, ਉਹ ਮੂਰਖ ਹੀ ਸੀ ਸਾਰੇ ਵੀ ਉਹਨਾਂ ਨੇ ਖਿਆਲ ਨਹੀਂ ਕੀਤਾ ਵੀ ਸਿੰਘ ਪੈਦਾ ਹੋ ਰਹੇ ਨੇ, ਸਾਡੇ ਲਈ ਮੁਸੀਬਤ ਬਣਨਗੇ। ਤਾਂ ਉਹਨਾਂ ਨਾਹੇ ਸਿੰਘਣ ਹੋਤ ਪਛਾਨੋ, ਕਿਆ ਉਹਨਾਂ ਨੂੰ ਸਿੰਘਾਂ ਦੀ ਪਛਾਣ ਨਹੀਂ ਹੋਈ? ਇੱਕ ਤੋਂ ਇੱਕ ਸਵਾਲ ਕਰੀ ਜਾਂਦਾ, ਦੇਖੋ ਕਿ ਅੰਗਰੇਜ਼ ਦਾ ਦਿਮਾਗ ਹੈ, ਹਰ ਗੱਲ ਨੂੰ ਹਰ ਪਾਸੇ ਹਰ ਵਿਊ ਤੋਂ ਦੇਖ ਰਿਹਾ। ਉਹ ਕਹਿੰਦਾ ਕਿ ਸਿੰਘਾਂ ਦੀ ਸੁਲਾਹ ਹੋ ਗਈ ਸੀ, ਜਾਂ ਫਿਰ ਸਿੰਘਾਂ ਨੂੰ ਉਹਨਾਂ ਨੇ ਵੇਖਿਆ ਹੀ ਨਹੀਂ, ਜਾਂ ਫਿਰ ਸਿੰਘਾਂ ਨੂੰ ਮੌਕਾ ਜਾਣ ਕੇ ਦਿੱਤਾ ਉਹਨਾਂ ਨੇ? ਦੱਸੋ ਕੀ ਗੱਲ ਹੈ? ਹਾਂਜੀ, ਕਹਿ ਪੰਥ ਚੱਕਿਓ ਨਾ ਦਾਵੋ ਪਤਸ਼ਾਹੀ, ਜਾਂ ਫਿਰ ਉਸ ਵੇਲੇ ਸਿੰਘਾਂ ਨੇ ਰਾਜ ਕਰਿਆ ਖਾਲਸਾ ਦਾ ਨਾਰਾ ਨਹੀਂ ਲਾਇਆ ਸੀ? ਸਿੰਘਾਂ ਨੇ ਦਾਅਵਾ ਨਹੀਂ ਕੀਤਾ ਉਸ ਵੇਲੇ ਵੀ ਅਸੀਂ ਪਾਤਸ਼ਾਹੀ ਕਰਾਂਗੇ? ਹੌਲੇ ਹੌਲੇ ਸਾਧ ਬਣ ਕੇ ਵੱਧਦੇ ਰਹੇ ਹੁਣ, ਏਦਾਂ ਵੀ ਹੋ ਸਕਦਾ? ਹਾਂਜੀ, ਕਹਿ ਉਨ ਤੈ ਪੰਥ ਭਇਓ ਲੁਕਾਹੀ, ਕੀ ਪੰਥ ਉਹਨਾਂ ਤੋਂ ਲੁਕ ਕੇ ਪੈਦਾ ਕੀਤਾ ਗੁਰੂ ਸਾਹਿਬ ਨੇ, ਛੁਪ ਕੇ ਪੈਦਾ ਕੀਤਾ ਹੈ? ਦੋਹਰਾ ਜਿਮ ਤਿਸ ਉੱਤਰ ਮੈਂ ਦਇਓ, ਸੁਣੋ ਸੋ ਗੁਰ ਸਿੱਖ। ਇਸ ਅੰਗਰੇਜ਼ ਨੇ ਸਵਾਲਾਂ ਦੀ ਪਛਾੜ ਹੀ ਕਰ ਦਿੱਤੀ। ਕਿੰਨੇ ਸਵਾਲ ਕੀਤੇ, ਦੇਖੋ ਕਿੰਨਾ ਤੇਜ਼ ਦਿਮਾਗ ਅੰਗਰੇਜ਼ ਦਾ, ਹਰ ਪੱਖ ਤੋਂ ਦੇਖਦਾ, ਕਹਿੰਦਾ ਦੱਸੋ ਇਹ ਕਿਵੇਂ ਹੋ ਗਿਆ? ਕਿਆ ਸਿੰਘ ਲੁੱਕ ਕੇ ਪੈਦਾ ਹੋਏ, ਜਾਂ ਸਿੰਘਾਂ ਨੂੰ ਦੇਖਿਆ ਨਹੀਂ ਮੁਗਲਾਂ ਨੇ, ਜਾਂ ਸਿੰਘਾਂ ਦੀ ਮੁਗਲਾਂ ਨਾਲ ਸੁਲਾਹ ਸੀ, ਜਾਂ ਹੋਰ ਕੋਈ ਗੱਲ ਸੀ? ਸਾਰੀਆਂ ਗੱਲਾਂ ਦਾ ਜਵਾਬ ਭਾਈ ਰਤਨ ਸਿੰਘ ਇਉਂ ਦਿੰਦੇ ਹਨ। ਜਨਮਤ ਲੁਕਿਓ ਨਾ ਪੰਥ ਯਹਿ, ਸੁਲੈਨ ਜਿਉ ਮੁਖ ਦੇਖ। ਉਹ ਕਹਿਣ ਲੱਗੇ ਕੈਪਟਨ ਸਾਹਿਬ, ਇਹ ਪੰਥ ਜੰਮਦਿਆਂ ਹੀ ਪ੍ਰਗਟ ਹੋ ਗਿਆ ਸੀ, ਇਹ ਲੁਕਣ ਵਾਲਾ ਨਹੀਂ। ਜਿਵੇਂ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ ਨਾ, ਸੂਲਾਂ ਜੰਮਦੀਆਂ ਹੀ ਤਿੱਖੀਆਂ ਹੁੰਦੀਆਂ,
ਇਹ ਤਾਂ ਮੁੱਢ ਦੀ ਖੰਡੇ ਦੀ ਧਾਰ ਚੋਂ ਹੀ ਪੈਦਾ ਹੋਏ ਆ, ਲੁਕਣ ਛਿਪਣ ਵਾਲੇ ਕਿੱਥੇ ਆਏ? ਹਾਂਜੀ, ਚਾਉ ਪਈ ਸਿੰਘਣ ਪੰਥ ਕਬ ਲੁਕ ਛਿਪ ਹੋਇਓ। ਓ ਕੈਪਟਨ ਸਾਹਿਬ, ਇਹ ਕੀ ਕਹਿ ਦਿੱਤਾ ਤੁਸੀਂ? ਇਹ ਸਿੰਘ ਕਦੀ ਲੁਕ ਸਕਦੇ ਆ? ਪੰਥ ਖਾਲਸਾ ਕਦੀ ਲੁਕਿਆ? ਇਹ ਲੁਕ ਛਿਪ ਕੇ ਨਹੀਂ ਪੈਦਾ ਹੋ ਸਕਦਾ ਸੀ। ਸਿੰਘਣ ਪੰਥ ਕਬ ਲੁਕੈ ਲੁਕੋਇਓ। ਸਿੰਘਾਂ ਦਾ ਪੰਥ ਲੁਕੋਇਆ ਲੁਕਣ ਵਾਲਾ ਹੀ ਨਹੀਂ ਹੈ। ਸਿੰਘਣ ਪੰਥ ਜੁੱਧ ਕੋ ਭਇਓ। ਇਹ ਤਾਂ ਸਿੰਘਾਂ ਦਾ ਪੰਥ ਜੁੱਧ ਵਾਸਤੇ ਹੀ ਬਣਿਆ, ਖੰਡੇ ਦੀ ਧਾਰ ਵਿੱਚੋਂ ਇਹਨੂੰ ਪੈਦਾ ਕੀਤਾ। ਇਹਦਾ ਕੰਮ ਹੀ ਖੰਡਾ ਖੜਕਾਣਾ, ਯੁੱਧ ਕਰਨਾ। ਸਿੰਘਾਂ ਨੇ ਜਨਮ ਸੰਗ ਸ਼ਸਤਰਾਂ ਲਾਇਓ। ਇਹਨਾਂ ਨੇ ਸ਼ਸਤਰਾਂ ਵਿੱਚੋਂ ਜਨਮ ਲਿਆ ਹੈ, ਤੇਗਾਂ ਤਲਵਾਰਾਂ ਤੀਰਾਂ ਵਿੱਚੋਂ। ਆਹ, ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਚੰਨ ਗੁਜਰੀ ਦਾ ਬੇਪਰਵਾਹ ਤੇਗਾਂ ਤੀਰਾਂ ਨਾਲ ਖੇਡਦਾ। ਜਮੇ ਹੀ ਪਟਨੇ ਸਾਹਿਬ ਮਹਾਰਾਜ ਕਰਕੇ ਤਰਪਾਤਸ਼ਾਹ ਖਿਡਾਉਣਿਆਂ ਨਾਲ ਨਹੀਂ ਖੇਡੇ, ਤੇਗਾਂ ਤੀਰਾਂ ਨਾਲ ਖੇਡੇ ਆ। ਤੇ ਇਹਦੇ ਪੈਦਾ ਹੀ ਖੰਡੇ ਦੀ ਧਾਰ ਚ ਹੋਏ ਨੇ। ਸਿੰਘਣ ਪਾਹੁਲ ਖੰਡੇ ਕੀ ਦਈ। ਉਹ ਖਾਲਸੇ ਨੂੰ ਖੰਡੇ ਦੀ ਪਾਹੁਲ ਦਿੱਤੀ ਹੈ। ਸਿੰਘਣ ਗੁੜਤੀ ਖੰਡੇ ਕੀ ਲਈ। ਜਿਵੇਂ ਜੰਮਦੇ ਬੱਚੇ ਨੂੰ ਗੁੜਤੀ ਦਿੰਦੇ, ਜਿਹਦੀ ਗੁੜਤੀ ਦਈਏ ਨਾ ਉਹਦਾ ਅਸਰ ਹੁੰਦਾ। ਸਿਆਣੇ ਕਹਿੰਦੇ ਵੀ ਇਹਨੂੰ ਫਲਾਣੇ ਦੀ ਗੁੜਤੀ ਹੈ। ਜੇ ਕੋਈ ਬੰਦਾ ਜਿਹੜਾ ਉਹਦਾ ਸੁਭਾਅ ਬੱਚੇ ਦਾ ਨਿਕਲ ਆਵੇ ਨਾ, ਤੇ ਫਿਰ ਉਹਨੂੰ ਕਹਿੰਦੇ ਸੁਭਾਅ ਕਿੱਥੇ ਗਿਆ? ਕਹਿੰਦੇ ਉਹ ਫਲਾਣੇ ਨੇ ਗੁੜਤੀ ਦਿੱਤੀ ਸੀ, ਉਹਦੇ 'ਤੇ ਸੁਭਾਅ ਗਿਆ। ਕਹਿੰਦੇ ਇਹਨਾਂ ਨੂੰ ਖੰਡੇ ਨੇ ਗੁੜਤੀ ਦਿੱਤੀ ਆ, ਖੰਡੇ ਵਾਲਾ ਹੀ ਸੁਭਾਅ ਇਹਨਾਂ ਦਾ। ਸਿਰ ਪਰ ਚੱਕਰ ਕਰਦਾ ਧਾਰਾ। ਇਹ ਕੈਪਟਨ ਮਰੀ, ਤੂੰ ਸਾਡੇ ਦੁਮਾਲੇ ਨਹੀਂ ਦੇਖੇ? ਉਹ ਸਾਡੇ ਦੇ ਸਿਰ ਦੇ ਉੱਤੇ ਵੀ ਖੰਡੇ ਚੱਕਰ ਲਿਸ਼ਕਦੇ ਆ। ਸਾਡੇ ਸਿਰ ਦੇ ਉੱਤੇ ਚੱਕਰ ਤੇ ਦੁਮਾਲੇ ਦੇ ਉੱਤੇ ਖੰਡੇ ਤੇ ਕਿਰਪਾਨਾਂ ਲੱਗੀਆਂ ਹੁੰਦੀਆਂ ਨੇ। ਕਦ ਵਹ ਲੁਕੈ ਜਿਮ ਛੇਰ ਨੱਖ ਵਾਰਾ। ਜਿਵੇਂ ਨੋਹਾਂ ਵਾਲਾ ਨੋਂਦਰਾਂ ਵਾਲਾ ਸ਼ੇਰ ਲੁਕਦਾ ਨਹੀਂ, ਉਹਦੀਆਂ ਨੋਂਦਰਾਂ ਦੱਸਦੀਆਂ ਵੀ ਇਹ ਸ਼ੇਰ ਆ। ਇਸੇ ਤਰ੍ਹਾਂ ਸਿੰਘਾਂ ਦੇ ਸਿਰ ਤੇ ਚੱਕਰ ਤੇ ਖੰਡੇ ਹੀ ਦੱਸਦੇ ਆ ਵੀ ਸਿੰਘ ਹਨ। ਪੰਥ ਰਚਿਓ ਇਮ ਸਤਿਗੁਰ ਪੂਰੇ। ਇਹ ਪੰਥ ਸ੍ਰੀ ਕਲਗੀ ਧਰ ਮਹਾਰਾਜ ਦਸਵੇਂ ਪਾਤਸ਼ਾਹ ਪੂਰੇ ਸਤਿਗੁਰਾਂ ਨੇ ਰਚਿਆ, ਜੇ ਆਪ ਪਰਮੇਸ਼ਰ ਦਾ ਰੂਪ ਸਨ। ਜੁੱਧੇ ਖਾਤਰ ਕਰਨ ਜ਼ਰੂਰੇ। ਯੁੱਧ ਵਾਸਤੇ ਰਚਿਆ ਹੈ, ਧਰਮ ਯੁੱਧ ਵਾਸਤੇ। ਅਵਰ ਵਾਸਨਾ ਨਾਹੇ ਪ੍ਰਭ, ਧਰਮ ਯੁੱਧ ਕੇ ਜਾਏ। ਇੱਕ ਧਰਮ ਯੁੱਧ ਦੀ ਇੱਛਾ ਲੈ ਕੇ ਖਾਲਸਾ ਸਾਜਿਆ ਹੈ। ਬਿਨ ਯੁੱਧੈ ਕਬ ਪਈਅਤ ਪਤਸ਼ਾਹੀ। ਔਰ ਇਹ ਕੈਪਟਨ ਸਾਹਿਬ, ਤੁਸੀਂ ਸਿਆਣੇ ਹੋ, ਬਿਨਾਂ ਯੁੱਧ ਦੇ ਪਾਤਸ਼ਾਹੀ ਕੌਣ ਦਿੰਦਾ? ਤੁਸੀਂ ਇੱਥੇ ਆ ਕੇ ਰਾਜ ਕਰ ਰਹੇ ਹੋ, ਜੰਗ ਕਰਕੇ ਕੀਤਾ ਨਾ, ਤੁਹਾਨੂੰ ਕਿਸੇ ਨੇ ਪਰੋਸ ਕੇ ਰਾਜ ਦਿੱਤਾ? ਬਿਨਾਂ ਸ਼ਸਤਰਾਂ ਦੇ ਬਿਨਾਂ ਬਲ ਦੇ ਕੋਹੂ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੁਣ ਲੈ। ਖਾਲਸੇ ਨੇ ਤੇਗਾ ਮਾਰ ਕੇ ਰਾਜ ਲਿਆ ਹੈ। ਆਦ ਜੁੱਧੈ ਬਿਦ ਗੁਰੂ ਉਠਾਈ। ਇਹ ਮੁੱਢ ਤੋਂ ਹੀ ਗੁਰੂਆਂ ਨੇ ਯੁੱਧ ਦੀ ਬਿਦ ਬਣਾਈ। ਪਹਿਲਾਂ ਛੇਵੇਂ ਜਾਮੇ 'ਚ ਮੀਰੀ ਪੀਰੀ ਦੇ ਤੇਗਾਂ ਧਾਰ ਕੇ ਚਾਰ ਜੰਗਾਂ ਲੜੀਆਂ, ਦਸਵੇਂ ਜਾਮੇ ਵਿੱਚ ਤੇ ਫਿਰ ਖਾਲਸਾ ਤੇਜਸਵੀ ਸੂਰਬੀਰ ਯੋਧਾ ਪੰਥ ਪੈਦਾ ਕਰ ਦਿੱਤਾ। ਦੋਹਰਾ ਗੁਰੂਆਂ ਮਦ ਪਾਤਸ਼ਾਹ ਤੇ ਵਧਿਓ ਹੁਦੋ ਥੋ ਬੈਰ। ਪਹਿਲਾਂ ਤੋਂ ਹੀ ਗੁਰੂਆਂ ਦਾ ਤੇ ਪਾਤਸ਼ਾਹਾਂ ਦਾ ਵੈਰ ਵਧਿਆ ਹੋਇਆ ਸੀ। ਸੁਲਾਹ ਕਿੱਥੇ ਹੋ ਸਕਦੀ ਸੀ? ਸੁਲਾਹ ਹੁੰਦੀ ਤੇ ਤੱਤੀ ਤਵੀ ਤੇ ਕਿਉਂ ਬਾਂਧੇ? ਸੁਲਾਹ ਹੁੰਦੀ ਤੇ ਚਾਂਦਨੀ ਚੌਂਕ 'ਚ ਕਿਉਂ ਸ਼ਹੀਦ ਕਰਦੇ? ਜੇ ਸੁਲਾਹ ਹੁੰਦੀ ਨੀਹਾਂ 'ਚ ਕਿਉਂ ਚਿਣਦੇ? ਉਹਨਾਂ ਨੇ ਜੋ ਕੁਝ ਕੀਤਾ ਸੁਲਾਹ ਦੇ ਅਨੁਸਾਰ ਤਾਂ ਨਹੀਂ ਨਾ ਕੀਤਾ, ਸੁਲਾਹ ਹੋਈ ਨਹੀਂ। ਹਾਂਜੀ, ਗੁਰੂ ਤੇਗ ਬਹਾਦਰ ਸਿਰ ਦਇਓ ਉਨ ਸਿੱਖ ਕਰੇ ਕਿਮ ਖੈਰ। ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਾਇਆ, ਉਹ ਕਦੀ ਖੈਰ ਨਹੀਂ ਕਰ ਸਕਦੇ, ਸਾਡਾ ਭਲਾ ਨਹੀਂ ਮਨਾ ਸਕਦੇ। ਚਾਉ ਪਈ ਗੁਰ ਤੇਗ ਬਹਾਦਰ ਦੇਹ ਦਿੱਲੀ ਲਾਈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ ਜਾ ਕੇ ਸ਼ਹੀਦੀ ਪਾਈ ਹੈ, ਚਾਂਦਨੀ ਚੌਂਕ ਵਿੱਚ 11 ਨਵੰਬਰ 1675 ਨੂੰ। ਦਿੱਲੀ ਪਤ ਉਨ ਜੜ ਉਖੜਾਈ। ਔਰ ਦਿੱਲੀ ਦੇ ਬਾਦਸ਼ਾਹ ਦੀਆਂ ਜੜ੍ਹਾਂ ਪੁੱਟ ਦਿੱਤੀਆਂ ਸ਼ਹੀਦੀ ਪਾ ਕੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੇ ਮੁਗਲਾਂ ਦੀ ਜੜ੍ਹ ਪੁੱਟ ਦਿੱਤੀ ਹੈ। ਗੁਰ ਗੋਬਿੰਦ ਸਿੰਘ 100 ਲੱਖ ਲਈ। ਸ੍ਰੀ ਕਲਗੀ ਧਰ ਮਹਾਰਾਜ ਜਾਣੀ ਜਾਣਨੇ ਉਹ ਸਾਰੀ ਗੱਲ ਸਮਝ ਲਈ, ਵੇਖ ਲਈ ਵੀ ਇਹ ਜਿਹੜੀ ਗੱਲ ਹੈ, ਹੱਥਾਂ ਬਾਅਦ ਕਰਾਰਿਆਂ ਵੈਰੀ ਹੋਣ ਨਾ ਮਿੱਤ। ਹੁਣ ਸ਼ਸਤਰਾਂ ਤੋਂ ਬਿਨਾਂ ਇਹਨਾਂ ਵੈਰੀਆਂ ਨੇ ਮਿੱਤਰ ਨਹੀਂ ਉਹ ਬਣਨਾ। ਅਬ ਤੁਰਕਣ ਜੜ ਸੁੱਕ ਸੋ ਗਈ। ਮਹਾਰਾਜ ਜਾਣ ਗਏ ਸਨ ਵੀ ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੇ ਇਹਨਾਂ ਦੀ ਜੜ੍ਹ ਸੁਕਾ ਦਿੱਤੀ ਅੰਦਰਨ ਦੇ, ਕਿਉਂਕਿ ਜਦੋਂ ਪਾਪ ਆ ਜਾਂਦਾ ਤੇ ਪਾਪ ਬੰਦੇ ਦਾ ਬਲ ਘਟਾ ਦਿੰਦਾ, ਇਹਨਾਂ ਦਾ ਤਪ ਤੇਜ ਜਿਹੜਾ ਸੀ ਉਹ ਖਤਮ ਹੋ ਗਿਆ ਹੁਣ। ਪਰ ਕਟੈ ਪੱਕੈ ਬਿਨ ਗਿਰੈ ਸੋ ਨਾਹੀ। ਪਰ ਜਿੰਨਾ ਚਿਰ ਹੁਣ ਪੱਕਦੀ ਨਹੀਂ ਉਹਨਾਂ ਚਿਰ ਤੇ ਨਹੀਂ ਨਾ ਡਿੱਗਣੀ। ਜਦੋਂ ਪੂਰੀ ਤਰ੍ਹਾਂ ਪੱਕ ਜਾਏਗੀ, ਦਰਖਤਾਂ ਨੂੰ ਪੱਕ ਕੇ ਫਲ ਡਿੱਗ ਪੈਂਦਾ, ਇੱਦਾਂ ਇਹਨਾਂ ਦੇ ਪਾਪਾਂ ਦਾ ਫਲ ਹੁਣ ਪੱਕਣ ਵਾਲਾ, ਤੇ ਜਦੋਂ ਪੂਰਾ ਪੱਕ ਗਿਆ ਫਿਰ ਡਿੱਗ ਪਏਗਾ। ਪੱਕਾ ਗਿਰੇ ਵੱਡ ਪੌਣ ਵਗਾਹੇ। ਜਾਂ ਕੋਈ ਤੂਫਾਨ ਆਏਗਾ ਵੱਡਾ ਸਾਰਾ, ਤੇ ਇਹ ਫਲ ਇਹ ਦਰਖਤ ਜੜੋਂ ਪੁੱਟਿਆ ਜਾਏਗਾ। ਅਬ ਇਨ ਪਰ ਪੌਣ ਖੰਡੇ ਚਲ ਵਈਆ। ਹੁਣ ਫਿਰ ਤੂਫਾਨ ਲਿਆ ਹੀ ਏ, ਤੂਫਾਨ ਕਿਹੜਾ ਆਵੇਗਾ ਖੰਡੇ ਦਾ,
हुण खंडे दी हवा चलेगी मार इसे ढब इन के रही है हुण इसे तरीके नाले दरखत ढाया जाएगा तुरका मुगलां दा तो सतगुर निज फड़ तलवार श्री गुरु गोबिंद सिंह साहब जी तेग फड़ लई अब लईए पत साही तुरकन मार मारे कहंदे खालसा जी तगड़े हो जो तुहानू राज लैके देंगे तेगा मारो ते राज लवो कलगीधर पातशाह दे बचन सन सूरमे दियां दोवां बाहां दे विच दोवां जहाना दे सुख लटकदे डौलियां दे नाल शहीदी पा जावे ते सचखंड दा सुख जे उह सूरमा जंग जित जावे ते राज दा सुख कहिंदे दोवें पासे लड्डू हन सो महाराज दसवें पातशाह सिंघां नूं इन्ना बल दित्ता है फिर सतगुर चित ऐस बिचारी इस तरह श्री गुरु गोबिंद सिंह कलगीधर पिता जी महाराज ने विचार कीती है हम क्या करनी शाही निकारी असीं इह निकारी पातशाही करनी की है असीं थोड़ा राज लैणा सानू तां दरगाही पातशाहियां मिलियां होईयां ने लखां पातशाहियां चरण चुमदियां हन उन्होंने के दुनियावी दिल्ली दा लाहौर दा राज की करना सी श्री गुरु गोबिंद सिंह साहिब जी ने श्री नानक गद्दी हम चाहे करी साडे कोल श्री गुरु नानक साहिब जी दी गद्दी है वड्डा तख्त है वड्डा राज है एदे बराबर संसार दी कोई बादशाह नहीं है जिसे पातशाही चरणी परी ओ गुरु नानक साहिब जिहदे अगे वड्डे वड्डे राजे महाराजे बाबर वर्गे आके मत्था टेकिया करदे सन हमें पातशाही की क्या परवाह श्री कलगीधर कहंदे सानू पातशाही दी की लोड़ है असीं पातशाही की करनी है दे पातशाही नफरन उठाए असीं अपने सेवकां नूं पातशाही लैके देंगे असीं आप राज नहीं करना आप राज दी इच्छा नहीं कलगीधर जी ने कीती अपने गरीब सिखां नूं राज दवाण दी सोचन लगे हन दोहरा सतगुर चित मत इम ठटी इस तरह महाराज ने अपने मन च सोचिया दईए राजन राज उठाए मारे कहिंदे हुण इन्हां राजां नूं पहलां सलाह कीती रवालसर दी धरती है कदी तुसीं मणिकरण साहब जाओ रस्ते विच रवालसर आउंदा है उत्थे सतगुरु महाराज विसाखी दे मेले ते गए ते उत्थे 22 धार दे राजिआं नूं सद के मीटिंग कीती कलगीधर पातशाह आ जिहड़े सवैये शराब गुसुद समूह सिधान के इह वी उत्थे उहनां नूं सुणाए महाराज ने उत्थे ही सतगुरां ने राजिआं नूं इह गल समझाई वी तुहानूं हिंदुस्तान दा राज लै लईए दिल्ली दा तख्त लै लईए तुसीं हिंदू राजे छत्री हो सूरवीर बहादुर योधे हो तेगा फड़ो साढ़े नाल चलो तुहानू दिल्ली का तख्त लै दें यह मुगलों की गुलामी तो छट नू ला दो आजाद हो जाओ हिंदुस्तान आजाद करा लो जदों कलगीधर पातशाह ने यह विचार की इशारा इतने भाई रतन सिंह जी दे रहे ने सब राजन ए परबती दया खंडो फड़वाए महाराज ने विचार की पहाड़ी राजे राजपूत राजे हैं खानदानी सूरमे हैं इन्होंने तेगे फड़ा दईए खंडे फड़ा दईए जाओ पाए फिर सतगुर चित सोझी आई फिर जो महाराज सच्चे पातशाह जी ने उन्होंने आख्या ना भी तुसी खंडे का अमृत छको त्यार पर त्यार होवो वो कहिंदे जी असी नीवियां जातां दे नाल नहीं बह के अमृत छकना ता सतगुरां ने विचार कीती एह कब सिख बने हम आई ए राजपूत राजे हंकारी ने माया धारी अत अन्ना बोला शब्द ना सुनी बो रोल कचोला ए कदों गुरु नानक दे सिख बनणगे मुफ्त नियामत इन कम दई इन किम दईए मुफ्त दी नियामत इन्हां नूं क्यों दईए इन्हां नूं क्यों वड्याई दईए जे लैण जोगे ही नहीं ए ते हंकार दे विच आफरे फिरदे वे असीं वड्डे आ वड्डे आ अपने आप नूं वड्डा कहांदे आ उधरों मुगलां दी गुलामी दी छट गल पाई गऊ ब्राह्मण को कर लावो गोबर तरन न जाई धोती टिक्का तैजब माली धान मलेशां खाई अंतर पूजा पढ़ें कतेबा संजम तुरकां पाई रहना सहना इन्हां दा सारा मुस्तुरकां वाला ही हो गया अंदर उत्तों कहण नूं हिंदू हन पर विच मुसलमाना वाली ही गुलामी आ गई इन्हां दे ਕਿਮ ਪੁੱਤ ਬੇਗਾਨੇ ਮੁੱਖ ਚੁਮਈਆ ਆਹਾ ਕਲਗੀਧਰ ਕਹਿੰਦੇ ਬੇਗਾਨੇ ਪੁੱਤਾਂ ਦਾ ਮੂੰਹ ਚੁੰਮਣ ਦੀ ਕੀ ਲੋੜ ਹੈ ਅਸੀਂ ਆਪਣਿਆਂ ਦਾ ਚੁੰਮਾਂਗੇ ਕਿਤ ਮੂੰਹ ਪੁੱਤ ਬੇਗਾਨੇ ਮੂੰਹ ਚੁਮਈਏ ਬੇਗਾਨੇ ਦਾ ਮੂੰਹ ਚੁੰਮੀਏ ਤੇ ਉਹ ਵੀ ਸੁੱਤੇ ਪਿਆ ਉਹ ਕਹਿੰਦੇ ਵੀ ਜੇ ਕਿਸੇ ਦਾ ਮੂੰਹ ਵੀ ਚੁੰਮੀਏ ਤੇ ਸੁੱਤੇ ਪਿਆ ਚੁੰਮ ਲਈ ਉਹਨੂੰ ਵੀ ਪਤਾ ਮੇਰਾ ਮੂੰਹ ਚੁੰਮਿਆ ਇਹ ਸੁੱਤੇ ਹੀ ਨੇ ਇਹਨਾਂ ਨੂੰ ਰਾਜ ਦਵਾ ਵੀ ਦਿਆਂਗੇ ਇਹਨਾਂ ਨੇ ਤਾਂ ਸਾਡਾ ਧੰਨਵਾਦ ਥੋੜ੍ਹਾ ਕਰਨਾ ਵੀ ਗੁਰੂ ਨੇ ਤੇ ਸਾਨੂੰ ਦਵਾਇਆ ਕੁਝ ਹਾਂਜੀ ਪੱਥਰ ਪੂਜਕ ਭੇਜਣਾ ਨੀਰੋ ਇਹ ਪੱਥਰ ਪੂਜ ਪੱਥਰਾਂ ਨੂੰ ਪੂਜ ਪੂਜ ਕੇ ਚਿੱਤ ਵੀ ਇਹਨਾਂ ਦੇ ਪੱਥਰ ਹੋ ਚੁੱਕੇ ਪਹਾੜੀਆਂ ਦੇ ਇਹਨਾਂ ਦਾ ਜਿਵੇਂ ਪੱਥਰ ਪਾਣੀ 'ਚ 100 ਸਾਲ ਪਿਆ ਰਿਹਾ ਭਿੱਜਦਾ ਨਹੀਂ ਇਹਨਾਂ ਦਾ ਚਿੱਤ ਵੀ ਭਿੱਜਦਾ ਕੋਈ ਨਹੀਂ ਓਏ ਆਦ ਕ੍ਰਿਤ ਘਣ ਘਰ ਗੁਰ ਤੀਰੋ ਇਹਦੇ ਪਹਾੜੀ ਰਾਜੇ ਨੇ ਅਕਿਰਤ ਘਣ ਨੇ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਨੇ ਭੀਮ ਚੰਦ ਦੇ ਦਾਦੇ ਰਾਜਾ ਤਾਰਾ ਚੰਦ ਨੂੰ ਗਵਾਲੀਅਰ ਦੇ ਕਿਲ੍ਹੇ 'ਚੋਂ ਛੁਡਾ ਕੇ ਲਿਆਂਦਾ ਸੀਗਾ
52 राजे छड़ाए सी। भीम चंद का जिहड़ा दादा सीगा तारा चंद, उन्हूं महाराज छेवें पातशाह उन्हां 52 राजां दे विच लै के आए सी कलूर दे राजे। इसे करके तारा चंद के भोग ते गुरु तेग बहादुर साहब जी गए ने। जदों तारा चंद की मौत हुई है, सतगुरु तेग बहादुर साहब जी महाराज उत्थे गए ने, ते उत्थे राजा दीप चंद जिहड़ा भीम चंद का प्यो सी उन्हूं पग गुरु तेग बहादुर साहब ने बनाई है नौवें पातशाह। ते तारा चंद की घरवाली जिहड़ी महाराज की प्रेमण सी गुरु घर की बिरध माता नूं राज माता लई, वो राज माता ने आनंदपुर साहब की जमीन गुरु तेग बहादुर साहब नूं भेटा की। सतगुरु तेग बहादुर साहब कहन लगे भी राणी असी ये जिहड़ी जगह है ना असी इदा नहीं लैनी, सानू तू लिख के दे ते असी इहदे पैसे देने। वह कहिंदी महाराज पैसे नहीं मैं लेने, ये सारी जमीन 500 किला जां जिन्नी भी जमीन है 5-6 मील है ये सारा तुहाडा हो। गुरु तेग बहादुर साहब जी कहिंदे नहीं पैसे देंगे। उन्हें आख्या चलो महाराज तुसीं 500 रुपया दे दिओ, बहुता नहीं। 500 रुपया गुरु तेग बहादुर साहब ने दिता। माता नानकी जी के नाँ से रजिस्ट्री हुई गुरु तेग बहादुर साहब की माता, इस करके जगह का पुराना नाम जिहड़ा सरकारी कागजां च है चक माता नानकी आनंदपुर साहब का पहला, उस तो पहला माखोवाल है, फिर यह नाम है चक माता नानकी, बाद जो कहते आनंदपुर साहब। सो ये जी जगह है राजे तारा चंद की राणी ने गुरु तेग बहादुर साहब को भेटा की, उत्थे आनंदपुर साहब वसे। दीप चंद भी श्रद्धा रखता रहा, उहदा पुत्र भीम चंद जदों राजा बनया ना वह विरोधी बन गया भी गुरु साहब की चढ़त वेख के, तो वैरी बन गए। हुण गुरु गोबिंद सिंह साहब सोचते भी बगाने पुत्रां दा मूँह चुम्मण दा की फायदा, इन्हां नूं राज दवा भी दिता, इन्हां ने कोई साडा शुकराना थोड़ा करना, ये कहणगे असीं तां पहलां ही राजे सीगे। राजपूत सदावै आप सिपाही, असीं तां सिपाही सी, लड़ाके सी, सूरबीर सी, राजपूत सी, असीं तां आपे ही राज लै लिया, ਇਹ ਨਹੀਂ ਕਹਿਣਾ ਵੀ ਸਾਨੂੰ ਗੁਰੂ ਕਲਗੀਧਰ ਨੇ ਦਿੱਤਾ। ਹਾਂਜੀ ਓਏ ਕਹੈ ਕਦੋ ਗੁਰ ਦਈ ਪਤ ਸਾਹੀ, ਹੰਕਾਰ ਇਹਨਾਂ ਨੂੰ ਆਪਣੀ ਰਾਜਪੂਤੀ ਦਾ, ਤੇ ਇਹ ਕਹਿਣਗੇ ਵੀ ਸਾਨੂੰ ਗੁਰੂ ਨੇ ਨਹੀਂ ਦਿੱਤਾ, ਗੁਰੂ ਨੇ ਕੀ ਦਿੱਤਾ, ਅਸੀਂ ਤੇ ਆਪ ਹੀ ਰਾਜੇ ਬਣ ਗਏ। ਅਬ ਦਈਐ ਪਤ ਸ਼ਾਹੀ ਗਰੀਬਨ ਉਠਾਏ, ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਇਹਨਾਂ ਨੂੰ ਨਹੀਂ ਗਰੀਬਾਂ ਨੂੰ ਰਾਜ ਦਿਆਂਗੇ, ਗਰੀਬਾਂ ਨੂੰ ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਵੀ ਨਹੀਂ ਕਦਾਹੀ, ਉਨਹੀਂ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਨਾਮ ਕਹਾਂ। ਹਾਂਜੀ ਵੈ ਜਾਣੈ ਗੁਰ ਦਈ ਹੈ ਮਾਏ, ਉਹ ਸਮਝਣਗੇ ਸ਼ੁਕਰਾਨਾ ਕਰਨਗੇ ਕਿ ਸਾਨੂੰ ਗੁਰੂ ਕਲਗੀਆਂ ਵਾਲੇ ਨੇ ਬਾਦਸ਼ਾਹੀਆਂ ਤੇ ਸਰਦਾਰੀਆਂ ਦਿੱਤੀਆਂ ਨੇ। ਦੋਹਰਾ ਦਈ ਚੀਜ਼ ਚਾਹੇ ਗਰੀਬ ਕਹੋ, ਕਿਉਂ ਅਤ ਦਈਐ ਅਖਾਏ। ਹਾਂ ਕਹਿੰਦੇ ਗਰੀਬ ਨੂੰ ਚੀਜ਼ ਦੇਣੀ ਚਾਹੀਦੀ ਹੈ, ਜਿਹੜਾ ਉਸ ਦੀ ਕਦਰ ਵੀ ਕਰਦਾ, ਉਹਨੂੰ ਸਾਂਭਦਾ ਵੀ ਹੈ, ਸ਼ੁਕਰਾਨਾ ਵੀ ਕਰਦਾ। ਹਾਂਜੀ ਇਹ ਦਇਆਵਾਨ ਘਰ ਗੁਰੂ ਕੋ ਅਰ ਗਰੀਬ ਨਿਵਾਜ ਆਵਾਏ, ਨਾਲੇ ਗੁਰੂ ਨਾਨਕ ਦਾ ਘਰ ਗਰੀਬ ਨਿਵਾਜਾਂ ਦਾ ਘਰ ਹੈ, ਤੇ ਜੇ ਅਸੀਂ ਗਰੀਬਾਂ ਨੂੰ ਨਾ ਨਿਵਾਜਿਆ ਤੇ ਰਾਜਿਆਂ ਨੂੰ ਰਾਜ ਦੇ ਦਿੱਤਾ, ਰਾਜਿਆਂ ਨੂੰ ਰਜਾਣ ਦਾ ਕੀ ਫਾਇਦਾ ਹੋਇਆ। ਹਾਂਜੀ ਚਾਉ ਪਈ ਸੱਤ ਸਨਾਤ ਔ 12 ਜਾਤ, ਸੱਤ ਸਨਾਤਾਂ ਨੇ ਤੇ 12 ਜਾਤਾਂ ਨੇ, ਇੱਕ ਪੁਰਾਣੇ ਬਜ਼ੁਰਗਾਂ ਨੇ ਜਿਵੇਂ ਮੰਨਿਆ, ਸੱਤ ਛੋਟੀਆਂ ਸਨਾਤ ਕਹਿੰਦੇ ਨੀਵੀਆਂ ਜਾਤਾਂ ਨੇ, 12 ਵੱਡੀਆਂ ਜਾਤਾਂ ਨੇ। ਜਾਨ ਨਹਿ ਰਾਜਨੀਤ ਕੀ ਬਾਤ, ਇਹ ਜਿਹੜੀਆਂ ਜਾਤਾਂ ਨੇ 12 ਜਾਤਾਂ ਤੇ 7 ਸਨਾਤਾਂ, ਇਹ ਰਾਜਨੀਤੀ ਨਹੀਂ ਜਾਣਦੀਆਂ। ਜੱਟ ਬੂਟ ਕਹਿ ਜਿਹੇ ਜਗ ਮਾਹੀ, ਜਿਨ੍ਹਾਂ ਨੂੰ ਲੋਕ ਜੱਟ ਬੂਟ ਕਹਿੰਦੇ ਆ ਵੀ ਇਹ ਰਾਜਨੀਤੀ ਨਹੀਂ ਸਮਝਦੇ। ਬਣੀਏ ਬਕਾਲ ਕਿਰਾੜ ਖੱਤਰੀ ਸਦਾਈ, ਬਾਣੀਏ ਬਕਾਲ ਕਿਰਾੜ ਖੱਤਰੀ, ਇਹ ਜਾਤਾਂ ਜਿਹੜੀਆਂ ਉਸ ਵੇਲੇ ਛੋਟੀਆਂ ਸਮਝਣ ਲੱਗ ਪਏ ਸੀ ਵੀ ਇਹ ਲੋਕ ਜਿਹੜੇ ਨੇ ਗਰੀਬ ਨੇ, ਇਹਨਾਂ ਨੂੰ ਕੀ ਪਤਾ ਰਾਜਨੀਤੀ ਕੀ ਹੁੰਦੀ ਹੈ, ਰਾਜ ਕੀ ਹੁੰਦਾ, ਮੁਗਲ ਇਹਨਾਂ ਨੂੰ ਨੇੜੇ ਨਹੀਂ ਸੀ ਲੱਗਣ ਦਿੰਦੇ। ਲੁਹਾਰ ਤਰਖਾਣ ਹੁਤ ਜਾਤ ਕਮੀਨੀ, ਲੁਹਾਰ ਤੇ ਤਰਖਾਣ ਜਿਹਨਾਂ ਨੂੰ ਕੰਮੀ ਕਮੀਨੀ ਸਮਝੇ ਵੀ ਕੰਮ ਕਰਨ ਵਾਲੇ ਨੇ, ਇਹ ਕੀ ਜਾਣਦੇ ਰਾਜ ਭਾਗ ਕੀ ਹੁੰਦਾ। ਛੀਪੋ ਕਲਾਲ ਨੀਚਨ ਪੈ ਕਿਰਪਾ ਕੀਨੀ, ਛੀਂਬੇ ਤੇ ਕਲਾਲ, ਛੀਂਬੇ ਜਿਹੜੇ ਕੱਪੜਾ ਰੰਗਦੇ ਆ, ਜੁਲਾਏ ਜਿਹੜੇ ਕੱਪੜਾ ਬੁਣਦੇ ਆ, ਕਲਾਲ ਹੁੰਦੇ ਜਿਹੜੇ ਸ਼ਰਾਬ ਕੱਢਦੇ, ਗਰੀਬ ਜਾਤ ਹੁੰਦੀ ਆ ਕਲਾਲਾਂ ਦੀ, ਸ਼ਰਾਬ ਕੱਢ ਕੇ ਆਪਣਾ ਗੁਜ਼ਾਰਾ ਕਰਦੇ। ਬਾਬਾ ਜੱਸਾ ਸਿੰਘ ਜੀ ਆਲੂ ਵਾਲੀਆ ਸੁਲਤਾਨੁਲ ਕੌਮ ਉਸੇ ਬਰਾਦਰੀ 'ਚੋਂ ਪੈਦਾ ਹੋਏ। ਸੋ ਕਲਾਲ ਨੀਚਨ ਪੈ ਕਿਰਪਾ ਕੀਨੀ, ਇਹਨਾਂ ਨੀਵਿਆਂ 'ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੁੱਠ ਪਏ ਹਨ, ਕਿਰਪਾ ਕਰ ਰਹੇ ਨੇ ਖਾਲਸੇ 'ਤੇ। ਗੁੱਜਰ ਗਵਾਰ ਹੀਰ ਕਮ ਜਾਤ, ਗੁੱਜਰ ਜਿਹੜੇ ਗਊਆਂ ਪਾਲ ਕੇ ਗੁਜ਼ਾਰਾ ਕਰਦੇ ਨੇ, ਗਵਾਰ ਜਾਤੀ ਗੂਜਰੀ ਜਾਤ, ਗਵਾਰ ਜਾਂ ਸੋ ਪਾਏ ਆਪਣਾ,
ਜਿਨ੍ਹਾਂ ਨੂੰ ਕੋਈ ਪਤਾ ਨਹੀਂ ਹੁੰਦਾ ਡੰਗਰਾਂ ਤੋਂ ਬਿਨਾਂ ਦੁੱਧ ਚੋ ਲੈਣਾ ਪੱਠੇ ਪਾ ਲੈਣੇ ਇਹੀ ਪਤਾ ਹੁੰਦਾ। ਗੁੱਜਰ ਗਵਾਰ ਅਤੇ ਹੀਰ ਕਮਜਾਤ ਅਹੀਰ ਜਿਨ੍ਹਾਂ ਵਿੱਚ ਗਵਾਲੇ ਕਹੇ ਜਾਂਦੇ ਅਹੀਰ ਤੇ ਕਮਜਾਤ ਨੀਵੀਆਂ ਜਾਤਾਂ ਸਾਰੀਆਂ ਹੀ ਕੰਬੋਏ ਸੂਦਨ ਕੋਈ ਪੁੱਛੈ ਨਾ ਬਾਤ ਕੰਬੋ ਤੇ ਸੂਦਨ ਜਿਨ੍ਹਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈ ਝੀਵਰ ਨਾਈ ਰੋੜੇ ਘੁਮਿਆਰ ਝੀਵਰ ਤੇ ਨਾਈ ਅਰੋੜੇ ਤੇ ਘੁਮਿਆਰ ਜਿਹੜੇ ਭਾਂਡੇ ਮਿੱਟੀ ਦੇ ਬਣਾਉਂਦੇ ਨੇ ਸਾਇਨੀ ਸੁਨਿਆਰੇ ਚੂੜੇ ਚਮਿਆਰ ਸੋਇਨੀ ਸੁਨਿਆਰੇ ਸੋਨੇ ਦਾ ਕੰਮ ਕਰਨ ਵਾਲੇ ਤੇ ਚੂੜੇ ਤੇ ਚਮਿਆਰ ਭੱਟ ਔ ਬਾਹਮਣ ਹੁਤੇ ਮੰਗਵਾਰ ਔ ਭੱਟ ਤੇ ਬਾਹਮਣ ਜਿਹੜੇ ਮੰਗ ਕੇ ਖਾਂਦੇ ਨੇ ਬਹੁ ਰੂਪੀਏ ਲੋਬਾਣੇ ਔ ਘੁਮਿਆਰ ਬਹੁ ਰੂਪੀਏ ਜਿਹੜੇ ਉਹ ਕਈ ਭੇਸ ਬਣਾ ਕੇ ਫਿਰਦੇ ਨੇ ਜਿਹੜੇ ਕਦੀ ਕੁਛ ਪਠਾਨ ਬਣ ਜਾਂਦੇ ਕਦੀ ਪੁਲਿਸ ਵਾਲੇ ਬਣ ਜਾਂਦੇ ਬਹੁ ਰੂਪੀਏ ਤੇ ਬਹੁ ਰੂਪੀਏ ਲੁਬਾਣੇ ਲੂਣ ਦਾ ਵਪਾਰ ਕਰਨ ਵਾਲੇ ਇਸੇ ਤਰ੍ਹਾਂ ਹੀ ਉਹ ਘੁਮਿਆਰ ਜਿਹੜੀਆਂ ਜਾਤਾਂ ਨੇ ਇਨ ਗਰੀਬ ਸਿੰਘਾਂ ਕੋ ਦਈਐ ਪਾਤਸ਼ਾਹੀ ਇਹਨਾਂ ਗਰੀਬ ਸਿੰਘਾਂ ਨੂੰ ਬਾਦਸ਼ਾਹੀ ਦੇ ਦਈਏ ਆਖੋ ਸਤਨਾਮ ਸ੍ਰੀ ਇਹ ਜਿੰਨੀਆਂ ਜਾਤਾਂ ਨੀਵੀਆਂ ਗਿਣੀਆਂ ਗਈਆਂ ਜਿਨ੍ਹਾਂ ਨੂੰ ਕੋਈ ਰਾਜ ਦੇ ਵਿੱਚ ਗੱਲ ਕਰਨ ਦਾ ਅਧਿਕਾਰ ਨਹੀਂ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਇਹਨਾਂ ਨੂੰ ਪਾਤਸ਼ਾਹੀਆਂ ਦੇ ਦਈਏ ਹੁਣ ਇਹ ਯਾਦ ਰੱਖੈ ਹਮਰੀ ਗੁਰਿਆਈ ਇਹ ਯਾਦ ਰੱਖਣਗੇ ਕਿ ਸਾਡਾ ਕੋਈ ਗੁਰੂ ਹੋਇਆ ਸੀ ਗੁਰੂ ਗੋਬਿੰਦ ਸਿੰਘ ਜਿਹਨੇ ਸਾਨੂੰ ਨਿਵਾੜਿਆਂ ਨੂੰ ਮਾਣ ਦਿੱਤਾ ਹੈ ਤਾਂ ਸਤ ਸਤ ਗੁਰ ਸਿੱਖ ਲਲਕਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਕਲਗੀਧਰ ਪਾਤਸ਼ਾਹ ਨੇ ਸਾਰੇ ਸੰਸਾਰ ਦੇ ਉਹਨਾਂ ਨੀਵੀਆਂ ਜਾਤਾਂ ਦੇ ਸਿੱਖਾਂ ਨੂੰ ਬੁਲਾ ਕੇ ਲਲਕਾਰਿਆ ਵੰਗਾਰਿਆ ਫੜੋ ਸ਼ਸਤਰਨ ਲਿਹੋ ਤੁਰਕਣ ਮਾਰੇ ਮਹਾਰਾਜ ਕਹਿਣ ਲੱਗੇ ਉਹ ਸ਼ਸਤਰ ਫੜੋ ਸ਼ਸਤਰ ਫੜ ਕੇ ਖੰਡਾ ਫੜ ਕੇ ਮੈਦਾਨੇ ਜੰਗ ਚ ਨਿਤਰੋ ਤੁਰਕਾਂ ਨੂੰ ਮਾਰ ਕੇ ਰਾਜ ਖੋ ਲੋ ਦੋਹਰਾ ਤਾਉ ਸਿੱਖਣ ਦੇ ਨਹਿ ਮੰਨਿਓ ਤੁਰਕਣ ਤੇ ਖੌਫ ਕੀਨ ਪਰ ਗਲਗੀਧਰ ਪਾਤਸ਼ਾਹ ਦੀ ਗੱਲ ਉਹ ਗਰੀਬ ਕਿਵੇਂ ਸਮਝ ਸਕਦੇ ਸਨ ਉਹ ਡਰ ਗਏ ਖੌਫ ਖਾ ਗਏ ਤੁਰਕਾਂ ਦਾ ਹੈ ਐਡਾ ਵੱਡਾ ਤੁਰਕਾਂ ਦਾ ਰਾਜ ਅਸੀਂ ਖੋ ਲਾਂਗੇ ਇਹ ਹੋ ਹੀ ਨਹੀਂ ਸਕਦਾ ਵਿਚਾਰਿਆਂ ਨੇ ਜਿਨ੍ਹਾਂ ਨੇ ਕਦੀ ਨੰਗੀ ਕਰਦ ਨਹੀਂ ਸੀ ਪਕੜੀ ਉਹ ਕਿਰਪਾਨਾਂ ਫੜ ਕੇ ਕਿਵੇਂ ਲੜ ਸਕਦੇ ਸਨ ਭਾਈ ਦਇਆ ਰਾਮ ਜੀ ਦੇ ਬਿਆਨ ਨੇ ਜਾਤ ਕਾਮ ਹਮਾਰਾ ਤੋਲਣ ਤਕੜੀ ਨੰਗੀ ਕਰਦ ਕਬੀ ਨਹੀਂ ਪਕੜੀ ਚਿੜੀ ਉੱਡੇ ਡਰ ਸੇ ਮਰ ਜਾਉ ਮੁਗਲਨ ਸੇ ਕੈਸੇ ਲੜ ਪਾਉ ਹਾਂਜੀ ਹੁਣ ਪਹਿ ਫੌਜਾਂ ਅਤ ਘਣੀ ਕਬ ਛੋਡੈ ਰਾਜ ਜ਼ਮੀਨ ਉਹਨਾਂ ਕੋਲ ਤੇ ਬੜੀਆਂ ਫੌਜਾਂ ਨੇ ਉਹ ਕਦੋਂ ਰਾਜ ਛੱਡ ਦੇਣਗੇ ਕਦੋਂ ਸਾਨੂੰ ਜ਼ਮੀਨਾਂ ਦੇ ਦੇਣ ਜ਼ਮੀਨਾਂ ਤਾਂ ਬੰਦੇ ਬਹਾਦਰ ਨੇ ਜਿਹੜੀਆਂ ਨੇ ਕਾਸ਼ਤਕਾਰਾਂ ਦੇ ਨਾਂ ਲਾਈਆਂ ਨੇ ਸਦੀਆਂ ਤੋਂ ਜ਼ਮੀਨਾਂ ਸਰਕਾਰ ਦੀਆਂ ਸਨ ਚੌਧਰੀਆਂ ਦੀਆਂ ਸਨ ਕਾਸ਼ਤਕਾਰ ਦੇ ਵਿਚਾਰੇ ਉੱਥੇ ਹਲ ਵਾਹੁੰਦੇ ਹੀ ਮਰ ਜਾਂਦੇ ਸੀ ਇੱਕ ਟਾਈਮ ਦੀ ਰੋਟੀ ਮਿਲਦੀ ਸੀ ਇੱਕ ਭੁੱਖੇ ਸੌਂਦੇ ਸੀ ਕਾਸ਼ਤਕਾਰ ਨੂੰ ਨਹੀਂ ਸੀ ਕੁਝ ਮਿਲਿਆ ਕਰਦਾ ਬੁਰੇ ਹਾਲ ਸੀ ਕਿਸਾਨਾਂ ਦੇ ਅਤੇ ਇਹਦੇ ਬਾਬੇ ਬੰਦੇ ਬਹਾਦਰ ਨੇ ਆਖਿਆ ਜਿਹਦੀ ਜ਼ਮੀਨ ਹੈ ਉਹ ਮਾਲਕ ਜਿਹਦੇ ਹਲ ਜਿੱਥੇ ਜਿਹਦਾ ਹਲ ਵਗ ਰਿਹਾ ਹਲ ਜਿੰਨੀ ਹਲ ਦੇ ਉੱਤੇ ਚੱਲੇ ਜ਼ਮੀਨ ਹੈ ਉਹਦੀ ਹੈ ਭਾਵੇਂ 5 ਕਿੱਲੇ ਆ ਭਾਵੇਂ 10 ਹੈ ਭਾਵੇਂ 20 ਹੈ ਇਸ ਤਰ੍ਹਾਂ ਖਾਲਸਾ ਜੀ ਇਹ ਤਾਂ ਕਲਗੀਧਰ ਦੀਆਂ ਬਖਸ਼ਾਂ ਹੋਈਆਂ ਪਹਿਲਾਂ ਤੇ ਜ਼ਮੀਨਾਂ ਸਰਕਾਰੀਆਂ ਚੌਧਰੀਆਂ ਦੀਆਂ ਹੁੰਦੀਆਂ ਸਨ ਹਾਂਜੀ ਚੌਪਈ ਤਉ ਸਿੱਖਣ ਯਉ ਮੰਨੀ ਨਾ ਬਾਤ ਪਰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਇਹ ਗੱਲ ਲੋਕਾਂ ਨੂੰ ਸਮਝ ਨਾ ਆਈ ਉਹ ਨੀਵੀਆਂ ਜਾਤਾਂ ਦੇ ਲੋਕ ਡਰ ਗਏ ਕਹਿੰਦੇ ਬਾਬਾ ਜੀ ਇਹ ਕੰਮ ਨਹੀਂ ਹੁੰਦਾ ਸਾਡੇ ਤੋਂ ਹਮ ਤੇ ਤੁਰਕ ਕਬ ਮਾਰੇ ਜਾਤ ਅਸੀਂ ਗਰੀਬ ਲੋਕ ਸਾਨੂੰ ਤਾਂ ਡੰਡਾ ਨਹੀਂ ਫੜਨਾ ਹੁੰਦਾ ਉਹ ਤੋਪਾਂ ਦੇ ਮਾਲਕ ਖਜ਼ਾਨਿਆਂ ਦੇ ਮਾਲਕ ਫੌਜਾਂ ਦੇ ਲਸ਼ਕਰਾਂ ਦੇ ਉਹਨਾਂ ਨਾਲ ਕਿਵੇਂ ਯੁੱਧ ਕਰਾਂਗੇ ਕਿਵੇਂ ਮਾਰਾਂਗੇ ਅਸੀਂ ਚਿੜੀਆਂ ਵੈ ਸਾਨੀ ਬਾਜ ਉਹ ਅਸੀਂ ਤੇ ਚਿੜੀਆਂ ਦੇ ਉਹ ਬਾਜ ਨੇ ਅਸੀਂ ਛੇਲਿਆਂ ਦੇ ਉਹ ਬਘਿਆੜ ਨੇ ਤੁਮ ਮ੍ਰਿਗਣ ਤੇ ਕਿਮ ਸ਼ੇਰ ਮਰਵਾ ਮਹਾਰਾਜ ਤੁਸੀਂ ਸਾਡੇ ਹਿਰਨਾਂ ਕੋਲੋਂ ਸ਼ੇਰਾਂ ਨੂੰ ਕਿਵੇਂ ਮਰਵਾਓਗੇ ਲੌਤੀ ਕੋ ਪਾਣੀ ਮਗਰੀ ਪਰ ਚੜਾਵੋ ਮਹਾਰਾਜ ਲੌਤੀ ਦਾ ਪਾਣੀ ਮਗਰੀ ਪਰ ਚੜਾਵੋ ਇਹ ਕਹਾਵਤ ਹੈ ਪੁਰਾਣੀ ਪਹਾੜੀ ਬੋਲੀ ਹੈ ਲੌਤੀ ਕਹਿੰਦੇ ਛੋਟੀਆਂ ਛੋਟੀਆਂ ਨਦੀਆਂ ਨੂੰ ਜਿਹੜੀਆਂ ਉੱਤੋਂ ਪਹਾੜ ਤੋਂ ਨਿੱਕੇ ਨਿੱਕੇ ਝਰਨੇ ਡਿੱਗਦੇ ਆ ਇੱਕ ਤਾਂ ਹੁੰਦੀ ਵੱਡੀ ਨਦੀ ਗੰਗਾ ਜਮੁਨਾ ਜਾਂ ਸਤਲੁਜ ਬਿਆਸਾ ਇੱਕ ਹੁੰਦੇ ਛੋਟੇ ਛੋਟੇ ਦਰਿਆ ਛੋਟੇ ਛੋਟੇ ਖਾਲਾਂ ਬਰਸਾਤੀ ਨਾਲੇ ਮਹਾਰਾਜ ਉਹ ਜਿਹੜੀ ਲੌਤੀ ਹੁੰਦੀ ਹੈ ਉਹਦਾ ਪਾਣੀ ਵਾਪਸ ਪਹਾੜ 'ਤੇ ਚੜ੍ਹਨ ਲੱਗੇ ਉੱਤੋਂ ਥੱਲੇ 'ਤੇ ਆ ਜਾਂਦਾ ਉਹ ਤਾਂ ਆਉਂਦਾ ਹੀ ਆਉਂਦਾ ਪਰ ਥੱਲਿਓਂ ਪਾਣੀ ਨਦੀ ਦਾ ਲੌਤੀ ਦਾ ਪ੍ਰਣਾਲੇ ਦਾ ਉੱਪਰ 'ਤੇ ਨਹੀਂ ਨਾ ਚੜ੍ਹਿਆ ਕਦੀ ਅਸੀਂ ਤਾਂ ਛੋਟੇ ਛੋਟੇ ਪ੍ਰਣਾਲੇ ਹਾਂ ਅਤੇ ਮਹਾਰਾਜ ਤੁਸੀਂ ਸਾਨੂੰ ਵਾਪਸ ਪਹਾੜ 'ਤੇ ਚਾੜ੍ਹਨਾ ਚਾਹੁੰਦੇ ਹੋ ਉਹ ਮੁਗਲਾਂ ਦੀ ਬਾਦਸ਼ਾਹੀ ਨਾਲ ਲੜਾਉਣਾ ਚਾਹੁੰਦੇ ਹੋ ਕਦੀ ਨਹੀਂ ਹੋ ਸਕਦਾ ਵਾਹੋ ਆਦਿ ਸਿਪਾਹੀ ਮੁਗਲ ਪਠਾਨ ਉਹ ਮੁਗਲ ਪਠਾਨ ਮੁੱਢ ਦੇ ਕਦੀਮੀ ਸੂਰਮੇ ਹਨ ਲੜਾਕੇ ਹਨ ਹਮ ਜੱਟ ਬੂਟ ਨਾਈ ਤਰਖਾਨ ਅਸੀਂ ਜੱਟ ਬੂਟ ਨਾਈ ਤਰਖਾਨ ਮਹਾਰਾਜ ਛੋਟੇ ਛੋਟੇ ਕੰਮ ਕਰਨ ਵਾਲੇ ਬੰਦੇ ਹਾਂ
तुम टोले सब जात कमीन। महाराज तुसी जड़े लभे हो सानू लभे आ सी ते कमीनियां जातां दे तुसी सानू किवें उहनां दे बराबर खड़े करना चाहुंदे हो। कुते जो सब शस्त्रनहीन। नाले साडे तां प्यो दादे ने कदी डंडा नहीं फड़ के कोई वेख्या उथे ओ शस्त्र खानदानी फड़दे हन। ललकारो राजपूत है राजो। महाराज तुसी राजपूती राजयां नू ललकारो। ओ राजस्थान दे ने ते भावे पहाड़ दे ने भावे कितों दे ने राजपूत लड़ाके ने उन्हां नू अगे कर दियो। जो सवार है तुमरो काजै। ओ तुहाडा काम सवारनगे राजपूत जिहड़े लड़ाके हन। दोहरा तौ श्री सतगुर सोचियो क्या यह सिखण कीन। श्री गुरु कलगीधर पातशाह दूरों दे सन लोकां दी आवाज समझ गए लोकां दी गल सुन के सोचदे की कर रहे कर लैणगे इन्हां दे अंदर हौसला ही नहीं इन्हां दे अंदर दलेरी नहीं अपनी पावर नूं समझदे नहीं है। हां जी हम चाहदे पातशाही सिखण उन्ने नाहे नाहे कीन। असीं इन्हां नूं पातशाहियां दिंदे ना ना करदे असीं राज दिंदे राज तों ना इनकार करदे। जाओ पई हुतो गुरु श्री जानी जान। श्री कलगीधर महाराज जानी जान सन सबे विधि गुरु लई पछाण। सब गल पछाण ली समय दी नबज नू जागत नू समझदे सी श्री गुरु गोबिंद सिंह साहिब जी। जह चरण पहुल है शांत स्वरूप। ए भी जान गए भी जिहड़ी इन्हां नू पहुल दित्ती है ना ये चरण पहुल है ते जदों चरण धो के पींदा ना सिख ओहदे मन च निम्रता आ जांदी नीवा हो जांदा मन मन नीवा ते मत उच्ची गुरमत दा सिद्धांत है। असीं इन्हां नूं चरण पौल दिंदे हां इह साडे चरणां नूं जदों धो के पींदे इन्हां दे मन च निम्रता आ जांदी है इन्हां दे अंदर दलेरी वीरता नहीं जागदी। तेज नाहे नह जह माहे अनूप। इन्हां विच तेज नहीं आउंदा शक्ति नहीं आउंदी निम्रता तां आउंदी है पर नाल हुण लोड तेज दी है हुण निम्रता नाल गुजारा नहीं होणा हुण तां तेज शक्ति बल चाहीदा है। दोहरा सहेली टोपी सिर धरै दस है नाम कहाए। सिर ते सहेली टोपी रखदे उदासी संतां दा जो बाणा बाबा श्री चंद जी दी संप्रदाय दा इह पहलां गुरु घर च प्रचलित सीगा। महाराज गुरु नानक साहिब सच्चे पातशाह जी तों लै के पंचम पातशाह तक उही बाणा रहा छेवें पातशाह ने दस्तार सजाई पर सिखां दा लिबास उदां दा ही सादा सीगा। ਉਹ ਸਹੇਲੀ ਟੋਪੀ ਸਹੇਲੀ ਉੱਨ ਦੀ ਹੁੰਦੀ ਹੈ ਕਾਲੇ ਕਾਲੀ ਉੱਨ ਦੀ ਉਹ ਗਲ 'ਚ ਜਨੇਊ ਦੀ ਤਰ੍ਹਾਂ ਪਾਈ ਹੁੰਦੀ ਹੈ ਟੋਪੀ ਸਿਰ 'ਤੇ ਪਾਣੀ ਇਹ ਜਿਹੜਾ ਸਾਧਾਂ ਵਾਲਾ ਭੇਸ ਹੈ ਅਤੇ ਨਾਲੇ ਆਪਣੇ ਆਪ ਨੂੰ ਦਾਸ ਕਹਾਉਂਦੇ ਹੈ ਕਿਸੇ ਦਾ ਨਾਂ ਹਰੀਦਾਸ ਕਿਸੇ ਦਾ ਨਾਂ ਕੋਈ ਹੋਰ ਸਿੰਘਾਂ ਵਾਲੇ ਨਾਮ ਨਹੀਂ ਹੈਗੇ ਇਹਨਾਂ ਦੇ ਇਹਨਾਂ ਦੇ ਨਾਮ ਤੋਂ ਹੀ ਦਾਸਤਾ ਝਲਕਦੀ ਹੈ। ਉਤੇ ਦਇਆ ਮਦ ਰੂਪ ਬਹੁ ਇਮ ਨਹਿ ਸ਼ਸਤਰ ਫੜਾਏ। ਔਰ ਇਹਨਾਂ ਦੇ ਵਿੱਚ ਦਇਆ ਦਾ ਭਾਵ ਜ਼ਿਆਦਾ ਇਹ ਤਾਂ ਇੰਨੇ ਡਰ ਜਾਂਦੇ ਆ ਕੀੜੀ ਮਰ ਜਾਏ ਤੇ ਕਹਿੰਦੇ ਪਾਪ ਹੋ ਗਿਆ ਇਹ ਕਿਵੇਂ ਸ਼ਸਤਰ ਫੜਨਗੇ ਕਿਵੇਂ ਯੁੱਧ ਕਰਨਗੇ। ਜਾਓ ਪਈ ਅਬ ਸਿੱਖਣ ਰੂਪ ਪਲਟਾਈਏ। ਹੁਣ ਇਹਨਾਂ ਦਾ ਰੂਪ ਪਲਟੀਏ ਹੁਣ ਇਹਨਾਂ ਦੇ ਵਿੱਚ ਵੀਰਤਾ ਦਾ ਸੰਚਾਰ ਕਰੀਏ। ਤੇਜ ਧਾਰੀ ਜਿਮ ਲੱਖ ਭਾਉ ਖਾਈਏ। ਇਹੋ ਜਿਹੇ ਬਣਾ ਦਈਏ ਵੀ ਇਹਨਾਂ ਨੂੰ ਵੇਖ ਕੇ ਲੱਖਾਂ ਲੱਖਾਂ ਡਰਨ ਲੱਗ ਜਾਣ ਕੱਲਾ ਕੱਲਾ ਸਿੰਘ ਸ਼ੇਰਾਂ ਦਾ ਰੂਪ ਧਾਰਨ ਕਰ ਲਵੇ ਐਸਾ ਖਾਲਸੇ ਨੂੰ ਰੂਪ ਦੇ ਦਈਏ ਸੱਚੇ ਪਾਤਸ਼ਾਹ ਸੋਚਦੇ ਹੈ। ਤੇਜ ਨਾਮ ਕੋ ਇਨੈ ਧਰਈਐ। ਇਹਨਾਂ ਦੇ ਨਾਮ 'ਚ ਵੀ ਤੇਜ ਰਸ ਵੀਰ ਰਸ ਹੋਵੇ ਸਿੰਘ ਨਾਮ ਸ਼ੇਰ ਦਾ ਸਿੰਘ ਦਾ ਨਾਮ ਸੁਣ ਕੇ ਅਗਲਾ ਘਬਰਾ ਜਾਂਦਾ ਵੀ ਹੈਂ ਸ਼ੇਰ ਆ ਗਿਆ ਤੋ ਐਸਾ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਰੂਪ ਰੱਖੀਏ ਨਾਮ ਵੀ ਰੱਖੀਏ। ਕਰ ਪਾਹੁਲ ਇਹਨੇ ਤੇਜ ਭਿਲਈਐ। ਤੇਜ ਵਾਲੀ ਜਿਹੜੀ ਪਾਹੁਲ ਹੈ ਨਾ ਖੰਡੇ ਦੀ ਉਹ ਬਣਾ ਕੇ ਛਕਾਈਏ ਹੁਣ ਇਹਨਾਂ ਨੂੰ। ਜੋ ਸਤਿਗੁਰ ਸ੍ਰੀ ਚਿੱਤ ਲਇਓ ਧਾਰ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਫੁਰਨਾ ਕਰ ਲਿਆ। ਸੋ ਉਦਮ ਕੀਓ ਗੁਰੂ ਵਿਚਾਰ। ਉਹ ਉਦਮ ਕੀਤਾ ਸ੍ਰੀ ਕਲਗੀਧਰ ਜੀ ਨੇ। ਛਤਰੀ ਰੂਪ ਸੁੰਦਰ ਅਤ ਲਾਗੇ। ਐਸਾ ਰੂਪ ਬਣਾਈਏ ਛਤਰੀ ਧਰਮ ਹੋਵੇ ਸੋਹਣਾ ਰੂਪ ਹੋਵੇ ਦੇਖਣ ਵਾਲੇ ਦੇ ਪ੍ਰਭਾਵ ਜੱਬਾ ਪਵੇ ਅਗਲਾ ਡਰ ਜਾਏ ਵੇਖ ਕੇ ਇਹ ਰੂਪ ਹੋਵੇ। ਕੇਸ ਸੀਸ ਸਿਰ ਬੰਧ ਪਾਗੇ। ਸਿਰ ਤੇ ਕੇਸ ਦਾੜਾ ਹੋਵੇ ਤੇ ਸਿਰ ਤੇ ਦੁਮਾਲੇ ਦਸਤਾਰੇ ਸਜੇ ਹੁਣ ਪੱਗਾਂ ਬੰਨੀਆਂ ਹੋਣ ਤੇ ਅਗਲਾ ਵੇਖ ਕੇ ਸਰਦਾਰ ਜੀ ਕਵੇ। ਹਾਂਜੀ ਨਾਮ ਸਿੰਘ ਹੁਤੋ ਛਤਰਨ ਕੇਰੋ। ਆ ਛਤਰੀਆਂ ਦੇ ਜਿਹੜੇ ਨਾਮ ਸੀਗੇ ਰਾਜਪੂਤਾਂ ਦੇ ਉਹ ਸਿੰਘ ਸੀਗੇ ਪਹਿਲਾਂ ਮਹਾਰਾਣਾ ਪ੍ਰਤਾਪ ਸਿੰਘ ਰਾਜਾ ਮਾਨ ਸਿੰਘ ਰਾਜਾ ਜੈ ਸਿੰਘ ਉਹ ਰਾਜਪੂਤ ਹੀ ਸਿੰਘ ਘੁਆ ਸਕਦੇ ਸੀ ਬਾਕੀ ਕੋਈ ਸਿੰਘ ਨਹੀਂ ਸੀ ਘੁਆ ਸਕਦਾ ਨੀਵੀਆਂ ਜਾਤਾਂ ਵਾਲਿਆਂ ਨੂੰ ਅਧਿਕਾਰ ਨਹੀਂ ਸੀ ਸਿੰਘ ਕੋਲ ਬ੍ਰਾਹਮਣ ਵੀ ਸਿੰਘ ਨਹੀਂ ਸੀ ਘੁਆਉਂਦੇ ਕਿਉਂਕਿ ਬ੍ਰਾਹਮਣ ਜਿਹੜੇ ਸੀ ਉਹ ਆਪਣੇ ਆਪ ਨੂੰ ਸ਼ਾਂਤਮਈ ਬਿਰਤੀ ਵਾਲੇ ਵਿਦਵਾਨ ਸਮਝ ਕੇ ਇੱਕ ਪਾਸੇ ਕਰੀ ਬੈਠੇ ਸੀ। ਦੂਜਾ ਵਰਗ ਸੀ ਛੱਤਰੀ ਰਾਜਪੂਤਾਂ ਦਾ ਉਹ ਸਿੰਘ ਘੁਆਉਂਦੇ ਸੀ ਪਰ ਉਹਨਾਂ 'ਚ ਹੰਕਾਰ ਸੀ ਵੀ ਅਸੀਂ ਸਿੰਘ ਹਾਂ ਅਸੀਂ ਹੁਣ ਕਿਸੇ ਦੀ ਕੀ ਪਰਵਾਹ ਕਰਨੀ ਹੈ ਮੁਗਲਾਂ ਨਾਲ ਉਹਨਾਂ ਦੀ ਸੁਲਾ ਸਫਾਈ ਸੀ ਰਾਜ ਕਰੀ ਜਾਂਦੇ ਸੀ।
गरीब वर्ग जिन्हों गुरु कलगीधर पातशाह ने चुकना है उन्होंने दास इदा के नामों याद किया जाता चंद दास वो बेचारे के मन च उदा के डर डराकल जे भाव सके हूँ कहते इन्हों के नाम भी सिंह वाले रख दईए राजे वाले रख दईए श्री गुरु जान्यो यही भलेरो इस भला है भी इन्हों के नाम सिंह वाले रखिये हूँ राजे वाले खंडा पाहुल चित मद ठटी हूँ महाराज ने सोच लिया भी खंडे की पौल छकावांगे खालसा हठी ए खालसा हठी हठीला सूरबीर योधा पंथ होवेगा बड़े पातशाही इम इम इन खोए जेड़ी बादशाह पातशाही है ये फिर पट के सट देंगे खारे समुद्र हन्ने हन्ने हम पातशाहे होए इन्हां दे अंदर ये गल पा देंगे भी हन्ने हन्ने साडा राज होना साडी मीरी होनी है हन्ने हन्ने इनकी मीरी ये पंथ प्रकाश के बचन हन्ने हन्ने का मतलब है घोड़े की काठी से बैठा सिंह ते हन्ना फड़िया उन्हें अगले पासे काठी का हन्ना होंदा उत्थे ही बादशाह हन्ने हन्ने उत्थे ही कहिंदा मैं बादशाह कुल दुनिया का मैं नहीं किसी बादशाह नूं मंनदा ऐसी इन्हां दे अंदर स्पिरिट भर देंगे ये थां थां ते आजाद हो जाएंगे कान कूट वांग लोहे करें और ये जेड़े ने लोहे की तरह हो जाएंगे लोहे के बाटे जमर छक के लोहे के खंडे नाल इन्हां नूं ऐसी वीरता की गुड़ती देंगे ये सर्ब लोह दी प्रक्षी रचा हमने सर्ब लोह जी की सदा रचिया हमने कहेंगे खंडे पाहुल पी खंडे ओ ना डरें खंडे की पौल पी के खंडे तो डरनगे नहीं खंडे दे सामने खलोणगे तेगा तलवारां छातियां दे खाणगे छातियां दे मारनगे दोहरा खालसो होवै खुद खुदा जिम खूबे खूब खुदाए इहो जिहा खालसा बना देंगा जिहड़ा खुद खुदा होवेगा जिन्नियां खुदा च खूबियां ने उन्नियां मेरे खालसे च होणगियां आन ना मानै आन की एक सच्चे बिन पातशाह एक सच्चे पातशाह उस अकाल पुरख वाहिगुरु तो बिना किसी की परवाह नहीं करनगे जाओ पई भूत प्रेत आओ मड़ी मसान ए भूतां प्रेतां मड़ियां मसाणा की पूजा नहीं करनगे नह मानो वह गुगो सुल्तान सुल्तान नू गुगे नू मड़िया नू नहीं पूजनगे टिको जनेऊ पहरे ना धोती और ना पंडता दा टिके लाणगे ना जनेऊ पाणगे ना धोती पाणगे एक सुनहरे खाहे बहु गोती एक सुनहरे विच ए खाणगे जदों अमृत छका जांदा ना एक बाटे दे विच अमृत छकाण वाले जिन्ने सिंह छकदे उहनां नू सुनहरीए भरा कहिंदे आ उन्हां सुनहरियां नूं इक्को बाटे च अमर कड़ा प्रसाद जिहड़े बाटे च पहलां अमृत छकांदे जदों अमृत छका लिया जांदा ना उहदे च कड़ा प्रसाद पा के सिंघां नूं अगे रख दित्ता जांदा उदों कहिंदे विच्चों खाओ हुण तुसीं सारे उस वेले सारे उसे बाटे चों देग चक के छकदे आ उहनूं कहिंदे सुनहरीए भरा ये सारे इक्को बाटे च खाण वाले भरा बना देंगा दोहरा इतनी बात विचार कर हुती बात लई चीन आन वाले समय दी सारी गल नू जागत नू समझिया लोकां दे अंदर दी गल नू समझिया सतगुरु दसवें पातशाह महाराज ने ब्यौंत बंदी कीती सतगुर बह श्री केस गढ़ उदम सोऊ कीन महाराज सच्चे पातशाह गुरु गोबिंद सिंह साहिब जी ने ए उदम कीता सत पंडित बड़ जोत की मुहूर्त खूब कढ़ाए चंगा दिन नियत कीता गया केड़ा नियत 1699 दी विसाखी दा दिन जिन्हों 1756 बिक्रमी दी विसाखी कहने आ 1699 दी विसाखी दा दिन महाराज ने ए नियत कीता किए भुजंगे छांट पंज पंजे जात किनाए ते नंगी तेग लै के भरे दरबार च पंज सिंघां दे सिरां दी मंग कीती कवि जी थोड़ा संखेप विच लिख रहे ना कथा दा तुसीं सारे जाणदे ही हो वारी वारी सिंघ पंज सिंघ आए पंज भुजंगी भुजंगी शब्द बारे कईआं नूं शंका अजकल बड़ा करदे आ भुजंगी कहिंदे आ सप्प दे बच्चे नूं फनियर नूं दो ही चीज़ां खतरनाक हुंदियां जे एक सप्प एक शेर दो ही खतरनाक होंदे आ सिंघ नाम जोड़ता है शेर का वाचक है साढ़े सारिया के नाल सिंघ लगा होया ये शेर का वाचक है भुजंगी महाराज ने अपने जदों चार साहबजादे शहीद होए ने तो उस तो बाद औरंगजेब नूं चिट्ठी लिखी है जफरनामा हजूर ने लिखिया तू ये समझता है कि गुरु गोबिंद सिंह के चार बच्चे मारे गए ने काम ठंडा पै गया नहीं कि बाकी बेमान दा पेची का मार पेची का कुंडल पा के मार कहिंदे सप्प फारसी च भी सप्प नूं मार कहिंदे आ ते पस्तो विच भी मार कहिंदे ये जिहड़ा मेरा मार फनियर नाक खालसा जी हुंदा है
ਇਹ ਤੇਰੇ ਅੱਗੇ ਅੰਗਿਆਰ ਵਿਛਾ ਦੇਗਾ, ਤੇਰਾ ਨਾਸ ਕਰ ਦੇਗਾ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨ। ਇਹ ਭੁਜੰਗੀ ਸ਼ਬਦ ਪੰਥ ਵਿੱਚ ਸਿੰਘਾਂ ਵਾਸਤੇ, ਨੌਜਵਾਨਾਂ ਵਾਸਤੇ, ਸੂਰਮਿਆਂ ਵਾਸਤੇ, ਲੜਾਕਿਆਂ ਵਾਸਤੇ ਵਰਤਿਆ ਜਾਂਦਾ। ਜਿਵੇਂ ਫਨੀਅਰ ਨਾਗ ਫੁੰਕਾਰਾਂ ਮਾਰ ਕੇ ਕੰਮ ਫਤਿਹ ਕਰ ਦਿੰਦਾ, ਇੱਦਾਂ ਇਹ ਗੁਰੂ ਕੇ ਸਿੰਘ ਭੁਜੰਗੀ। ਇੱਕ ਹੋਰ ਗੱਲ ਹੈ, ਭੁਜੰਗੀ ਛੋਟੇ ਇਹਨੂੰ ਕਹਿੰਦੇ ਆਪਾਂ, ਅਤੇ ਸੱਪ ਦਾ ਜਿਹੜਾ ਬੱਚਾ ਹੁੰਦਾ ਨਾ, ਛੋਟਾ ਸਪੋਲੀਆ, ਉਹ ਕਹਿੰਦੇ ਜੇ ਕਿਸੇ ਨੂੰ ਡੰਗ ਮਾਰਦੇ ਉਹਦਾ ਮੰਤਰ ਵੀ ਕੋਈ ਨਹੀਂ ਚੱਲਦਾ। ਵੱਡੇ ਦਾ ਤਾਂ ਇਲਾਜ ਹੋ ਜਾਂਦਾ, ਡੰਗੇ ਵੱਡੇ ਸੱਪ ਦਾ ਡੰਗਿਆਂ ਦਾ ਬਚ ਜਾਵੇ, ਛੋਟੇ ਦੇ ਡੰਗੇ ਦਾ ਨਹੀਂ ਬਚਦਾ। ਕਰਕੀਧਰ ਕਹਿੰਦੇ ਜਿਹੜਾ ਮੇਰਾ ਛੋਟਾ ਪੁੱਤਰ ਹੈ ਨਾ ਖਾਲਸਾ, ਇਹਦੇ ਡੰਗ ਤੋਂ ਰੰਗ ਜੇ ਤੂੰ ਬਚਣਾ ਕੋਈ ਨਹੀਂ। ਸੋ ਉਸ ਤੋਂ ਇਹ ਭੁਜੰਗੀ ਸ਼ਬਦ ਖਾਲਸੇ ਲਈ ਵਰਤਿਆ ਜਾਂਦਾ। ਸਿੰਘਾਂ ਦੇ ਬੱਚੇ ਨੂੰ ਮੁੰਡਾ ਨਹੀਂ ਕਹਿੰਦੇ, ਮੁੰਡਾ ਨਹੀਂ ਕਹਿੰਦੇ। ਮੁੰਡਾ ਦਾ ਮਤਲਬ ਹੈ ਜਿਹਦਾ ਸਿਰ ਮੂੰਹ ਮੁੰਡਿਆ ਹੋਵੇ। ਇਸ ਕਰਕੇ ਜੇ ਕਿਸੇ ਦੇ ਬੱਚੇ ਨੂੰ ਆਪਾਂ ਕਹਿ ਦਿੰਦੇ ਸੀ ਨਾ, ਅੱਜ ਤੋਂ 50-60 ਸਾਲ ਪਹਿਲਾਂ, ਕਿਸੇ ਸਿੰਘ ਦੇ ਬੱਚੇ ਨੂੰ ਉਹ ਮੁੰਡਿਆ, ਉਹ ਪਿਓ ਵੀ ਲੜ ਪੈਂਦਾ ਸੀ, ਉਹ ਮੇਰੇ ਬੱਚੇ ਨੂੰ ਮੁੰਡਾ ਨਹੀਂ ਕਹਿਣਾ, ਤੂੰ ਚੰਗੀ ਕਹਿ। ਜੇ ਮੁੰਡਾ ਹੋ ਗਿਆ ਤਾਂ ਫਿਰ ਮੁੰਡੇ 'ਤੇ ਹੋ ਜਾਏਗਾ ਨਾ, ਅਤੇ ਹੁਣ ਆਪਾਂ ਮੁੰਡਾ ਕਹਿਣ ਲੱਗ ਪਏ, ਉਹ ਆਪੇ ਹੀ ਮੁੰਡੇ 'ਤੇ ਹੋ ਗਏ ਸਾਰੇ ਸਿਰ ਮੂੰਹ ਬਣਾ ਗਏ। ਸੋ ਭੁਜੰਗੀ ਸ਼ਬਦ ਖਾਲਸੇ, ਪੰਜ ਭੁਜੰਗੀ ਨਿਤਰੇ ਕਿਹੜੇ ਕਿਹੜੇ? ਭਾਈ ਦਇਆ ਸਿੰਘ ਸਾਹਿਬ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਚਾਓ ਭਾਈ ਪੰਜ ਭੁਜੰਗੀ ਲਏ ਉਠਾਏ, ਪੰਜ ਭੁਜੰਗੀ ਕੱਢੇ ਹਨ ਮਹਾਰਾਜ ਨੇ ਤੇਗ ਦੀ ਧਾਰ ਦੇ ਉੱਤੇ। ਹਾਂਜੀ, ਚਾਰੇ ਵਰਨ ਇੱਕ ਕੀਏ ਭਰਾਏ, ਚਾਰ ਵਰਨਾਂ ਦੇ ਇਹ ਸਾਰੇ ਇੱਕ ਭਰਾ ਬਣਾ ਦਿੱਤੇ ਨੇ। ਪ੍ਰਥਮ ਦਇਆ ਸਿੰਘ ਸੋਫਤੀ ਜਾਤ, ਪਹਿਲਾਂ ਭਾਈ ਦਇਆ ਸਿੰਘ ਜੀ ਲਾਹੌਰ ਸੋਫਤੀ, ਇਹਨਾਂ ਦਾ ਗੋਤ ਹੈ, ਖੱਤਰੀ ਜਾਤੀ ਵਿੱਚੋਂ ਨੇ। ਬਸਤ ਲਾਹੌਰ ਹੁਤੇ ਬਖਿਆਤ, ਇਹ ਸਭ ਤੋਂ ਪਹਿਲਾਂ ਆਏ ਨੇ ਇਸ ਲਾਹੌਰ ਦੇ ਰਹਿਣ ਵਾਲੇ ਸੀਸ ਦੇਣ ਵਾਸਤੇ। ਦੂਜੇ ਧਰਮ ਸਿੰਘ ਹਸਤਨਾਪੁਰ ਵਾਸੀ, ਦੂਜਾ ਸੀਗਾ ਹਸਤਨਾਪੁਰ ਦਾ ਭਾਈ ਧਰਮ ਸਿੰਘ। ਉਤੋਂ ਜੱਟ ਸਿਵ ਜੱਟੋ ਪ੍ਰਕਾਸ਼ੀ, ਇਹ ਜੱਟ ਦਾ ਵੰਸ ਸੀ, ਇਹਦਾ ਧੰਨਾ ਦਾ, ਧੰਨੇ ਜੱਟ ਦਾ ਜੋ ਪਰਿਵਾਰ ਹੈ ਉਸ ਵੰਸ਼ ਵਿੱਚ ਕਹਿੰਦੇ ਇਹਦਾ ਜਨਮ ਹੋਇਆ। ਤੀਜੇ ਮੋਹਕਮ ਸਿੰਘ ਦੁਆਰਕਾ ਜਾਇਓ, ਤੀਜੇ ਸੀ ਭਾਈ ਮੋਹਕਮ ਸਿੰਘ ਦੁਆਰਕਾ ਤੋਂ ਆਏ। ਨਾਮਦੇਵ ਅਵਤਾਰ ਸੋ ਆਇਓ, ਇਹ ਸਮਝੋ ਨਾਮਦੇਵ ਜੀ ਦੀ ਵੰਸ਼ ਵਿੱਚ ਛੀਂਬੇ ਸਨ। ਚੌਥੇ ਨਾਈ ਸਾਹਿਬ ਸਿੰਘ ਜੋ, ਚੌਥੇ ਨਾਈ ਬਰਾਦਰੀ ਚੋਂ ਭਾਈ ਸਾਹਿਬ ਸਿੰਘ ਜੀ ਹੋਏ ਨੇ। ਸੈਣ ਭਗਤ ਜਹ ਰਹਿਤੇ ਸੋ, ਜੋ ਸੈਣ ਨਾਈ ਦਾ ਪਰਿਵਾਰ ਹੈ, ਭਗਤ ਸੈਣ ਨਾਈ ਦੀ ਬਾਣੀ ਗੁਰਬਾਣੀ ਵਿੱਚ ਆਉਂਦੀ ਹੈ। ਪੰਚਮ ਹਿੰਮਤ ਸਿੰਘ ਝੀਵਰ ਕਹੀਐ, ਪੰਜਵੇਂ ਭਾਈ ਹਿੰਮਤ ਸਿੰਘ ਝੀਵਰ ਜਾਤੀ ਚ ਹੋਏ ਨੇ। ਪੰਜ ਭੁਜੰਗੀ ਪੰਜ ਜਾਤ ਲਹੀਏ, ਪੰਜਾਂ ਜਾਤਾਂ ਚੋਂ ਪੰਜ ਸਿੰਘ ਚੁਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ ਸੀਸ ਦੇਣ ਵਾਸਤੇ। ਪਾਹੁਲ ਖੰਡੇ ਤਿਆਰ ਕਰਵਾਈ, ਖੰਡੇ ਦੀ ਪਾਹੁਲ ਤਿਆਰ ਕਰਕੇ, ਜਲ ਮਦ ਆਣ ਮਿਠਾਈ ਪਾਈ, ਮਾਤਾ ਜੀ ਨੇ ਮਿਠਾ ਪਤਾਸੇ ਪਾਏ। ਇਹ ਮਦ ਰਾਖੇ ਕਰਦ ਗਡਾਏ, ਉਹਦੇ ਵਿੱਚ ਕਰਦ, ਇਹ ਹੁਣ ਤਾਂ ਮਰਿਆਦਾ ਹੀ ਬਦਲੀ ਜਾਂਦੇ ਆ। ਪਹਿਲੀ ਮਰਿਆਦਾ ਖਾਲਸਾ ਜੀ ਜਦੋਂ ਅੰਮ੍ਰਿਤ ਛਕਾਉਂਦੇ ਪੰਜ ਪਿਆਰੇ, ਸੱਜੇ ਹੱਥ ਵਿੱਚ ਖੰਡਾ ਅਤੇ ਖੱਬੇ 'ਚ ਕਿਰਪਾਨ, ਉਹ ਵੀ ਬਾਟੇ ਦੇ ਵਿੱਚ ਰੱਖੀ ਜਾਂਦੀ ਸੀਗੀ। ਤਖਤਾਂ 'ਤੇ ਅਜੇ ਵੀ ਮਰਜ਼ਾਦਾ ਹੈ, ਪਰ ਆਮ ਜਦੋਂ ਅਸੀਂ ਪੰਜਾਂ ਪਿਆਰਾਂ 'ਚ ਨਵੇਂ ਨਵੇਂ ਸਿੰਘਾਂ ਨੂੰ ਲਾਉਂਦੇ ਹਾਂ ਨਾ, ਉਹਨਾਂ ਨੂੰ ਬਹੁਤ ਹੀ ਮਰਿਆਦਾ ਦਾ ਪਤਾ ਨਹੀਂ ਹੁੰਦਾ, ਢਿੱਲ ਵਰਤਾ ਜਾਂਦੇ। ਖੰਡੇ ਦੇ ਨਾਲ ਕਿਰਪਾਨ ਵੀ ਸੱਜੇ ਪਾਤਸ਼ਾਹ ਜੀ ਨੇ ਸ਼ਕਤੀ ਸਰੂਪ ਜਿਹੜੀ ਹੈ ਉਹ ਬਾਟੇ ਦੇ ਵਿੱਚ ਰੱਖੀ, ਛੋਟੀ ਕਿਰਪਾਨ। ਹਾਂਜੀ, ਸਤਿਗੁਰ ਰਾਖੇ ਕਰਦ ਧਾਰੇ ਦਾਏ, ਉਹ ਸੱਜੇ ਪਾਤਸ਼ਾਹ ਮਹਾਰਾਜ ਨੇ ਉਸ ਕਰਦ ਦਾ ਜਿਹੜਾ ਧਾਰ ਵਾਲਾ ਪਾਸਾ ਹੈ ਨਾ ਆਪਣੇ ਵੱਲ ਰੱਖਿਆ ਤੇ ਖੰਡਾ ਫੇਰਿਆ ਹੈ। ਦੋਹਰਾ ਸ੍ਰੀ ਸਤਿਗੁਰ ਸਤ ਨਾਮ ਰਹੇ ਓ ਕਰਤਾ ਪੁਰਖ ਉਚਾਰ, ਔਰ ਇਹ ਮੂਲ ਮੰਤਰ ਦਾ ਜਾਪ, ਜੋ ਮੂਲ ਮੰਤਰ ਹੈ, ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਹਿਬ ਭੰਗ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ। ਪਹਿਲਾਂ ਹੀ ਮਰਜ਼ਾਦਾ ਸੀ ਜਦੋਂ ਚੂਲੇ ਦਿੰਦੇ ਸੀਗੇ, ਅੱਜ ਕੱਲ੍ਹ ਤਾਂ ਆਪਾਂ ਫਤਿਹ ਹੀ ਬੁਲਾਉਂਦੇ ਹਾਂ ਨਾ, ਇੱਕ ਓਅੰਕਾਰ, ਇਹ ਮੂਲ ਮੰਤਰ ਨਹੀਂ ਜਪਾਉਂਦੇ। ਪੁਰਾਤਨ ਮਰਜ਼ਾਦਾ ਸੀ ਵੀ ਜਿਹਨੂੰ ਅੰਮ੍ਰਿਤ ਦੇਣਾ ਉਹਦੇ ਅੰਮ੍ਰਿਤ ਦੇ ਕੇ ਜਦੋਂ ਕਹਿਣਾ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਅਤੇ ਨਾਲ ਬੋਲਣਾ ਇੱਕ ਓਅੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਇੱਕ ਵਾਰੀ, ਦੂਜਾ ਚੂਲਾ ਦੇਣਾ ਫਿਰ ਨਾਨਕ ਹੋਸੀ ਵੀ ਸੱਜ ਤੱਕ, ਫਿਰ ਤੀਜਾ ਚੂਲਾ, ਪੰਜ ਚੂਲੇ ਇੱਦਾਂ ਦੇ ਕੇ ਪੰਜ ਵਾਰੀ ਮੂਲ ਮੰਤਰ ਜਾ, ਫਿਰ ਨੇਤਰਾਂ 'ਚ ਫਿਰ ਕੇਸਾਂ 'ਚ, ਇਹ ਮਰਿਆਦਾ ਸੀਗੀ। ਸੋ ਉਹ ਭਾਈ ਰਤਨ ਸਿੰਘ ਜੀ ਪੁਰਾਣੀ ਮਰਿਆਦਾ ਜਿਹੜੀ ਸੀ ਉਹ ਲਿਖ ਰਹੇ ਨੇ। ਹਾਂਜੀ, ਅਕਾਲ ਅਕਾਲ ਹੈ ਜਾਪ ਕਰ ਤੋਰੀ ਕਿਰਪਾ ਨਿਜ ਧਾਰ, ਅਕਾਲ ਅਕਾਲ ਦਾ ਜਾਪ, ਸਤਿ ਸ੍ਰੀ ਅਕਾਲ ਦਾ ਜਾਪ ਕਰਨਾ ਖਾਲਸੇ ਨੂੰ ਦੱਸਿਆ। ਅੰਮ੍ਰਿਤ ਵੇਲੇ ਉੱਠ ਕੇ ਸਿੰਘ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦਾ ਜਕਾਰਾ ਗਜਾਵੇ, ਇਹ ਮਰਿਆਦਾ ਹੁਣ ਕਿਸੇ ਨੂੰ ਨਹੀਂ ਪਤਾ। ਸਭ ਤੋਂ ਪਹਿਲਾਂ ਜਦੋਂ ਸਵੇਰੇ ਉੱਠੇ ਤੇ ਐਸਾ ਜਕਾਰਾ ਵੀ ਜਿੱਥੋਂ ਤੱਕ ਆਵਾਜ਼ ਜਾਂਦੀ ਅਗਲੇ ਸੁੱਤੇ ਜਾਗ ਪੈਣ ਵੀ ਸਿੰਘ ਤਿਆਰ ਪਰ ਤਿਆਰ ਹੋ ਗਿਆ, ਇਹ ਮਰਿਆਦਾ ਸੀ। ਹਾਂਜੀ,
जाओ पई प्रथम भगौती वार जो पौड़ी जो पहली पौड़ी है चंडी दी वार दी अरदास विच पढ़ी जांदी प्रथम भगौती सिमर कै गुरु नानक लई ध्याई ए पढ़ी है सतगुरां ने पढ़ प्रथम है आप सतगुर जोड़ी ए महाराज ने आप उच्चारण कीती है करगी दर पातशाह जी दी श्री मुख वाक बाणी है नौ पातशाहियां लयो ध्याए नौ पातशाहियां तेग बहादुर सिमरिया कर नौ ने दयावे धाए सब साई होए साए नौ गुरुआं नु याद कीता है अब दसमन पर होई सहाए फिर दसवें पातशाह ने आख्या हे अकाल पुरख जी हुण मेरे उत्ते भी कृपा करिया जे सहाई होया जे बहुत सवैये बत्ती उचारे फिर बत्ती सवैये जेड़े श्रावक शुद्ध समूह सिधान के ते फिर तीरन की पदपाल वाले सवैये ते सत सदैव स्वरूप सत बिरत ए सारे सवैये पढ़े हन श्री सतगुर श्री मुखो सवारे महाराज अपने मुख तो वीरस दी बाणी पढ़ी जांदे ने तेज तेज जो चंडी बाणी आज देखो ना साथ समझ जी आज कल कहंदे आ वी गुरु ग्रंथ साहिब दी बाणी नाल मचकाया करांगे दसम दी बाणी नहीं पढ़नी पर पुराने ग्रंथ हुण भाई मताप सिंह दा पोतरा लिख रहा हुण मताप सिंह दी गल मन्नीए कि इन्हां दी मन्नीए असीं भाई मताप सिंह कौन है जिहने मसे रंगड़ दा सिर वढ़िया उहदे पोतरे भाई रतन सिंह जी लिख रहे आ तेज तेज जो चंडी बाणी जेड़ी वीरस वाली बाणी है तेजस्वी बाणी है वह सतगुरु जी पढ़ रहे ने अमृत दे विच पढ़ी है बाणी तां कि सिंघा च वीर रस आ जावे तो इत्थे सवैया भी तिरभंगी छंद लिखिया खग खंड बहंडंग खल दल खंडंग अतरन मंडंग बर पंडंग कुछ दंड अखंडंग तेज प्रचंडंग ज्योति अमंडंग पान प्रभंग सुख संतां करणंग दुरमत दरणंग किल विखारणंग असरणंग जय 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 कारण सृष्टि उबारण मम प्रतपारण जय तेगं इस तरह की बाणी झागड़दंग नागड़दंग बागड़दंग बाजे गागड़दंग गाजी महा गज गाजे जिसनों पढ़ के वीर रस आ जाए कायर भी बहादुर जोधे बन जाण वो बाणी दसवें पातशाह ने खंडे की पौल च पढ़ी है तो ये खालसा जी खंडा है ही दसम की बाणी विचों जे कभी खंडे का सिद्धांत पढ़ना तो गुरु ग्रंथ साहब से भगती का सिद्धांत है शक्ति का दसम की बाणी विच ही है तो एवें किसी दियां गल्लां च आ के अपनी पैरी तुहाड़ा ना मारो जे पंथ खालसा रहना तो वह आदि श्री गुरु ग्रंथ साहब दसम गुरु ग्रंथ साहब इन्हां गुरु ग्रंथ साहिबां की जो बाणी उहदे सिद्धांत अनुसार ही रहना है तो जे खत्म करना है तो भाई तुहाडी मर्जी है असीं आप ही अपने सिद्धांत हौले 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 छड्डी गए तो अज साडे सामने इहो जिहियां समस्या आ गई भी असानू अमृत ते भी किंतु परंतु होण लग पिया हाँ जी भंगी छंद तो खालसा जी हुण समा हो चुका है मारे अमृत छकाया दसवें पातशाह जी ने जब अमृत छकाया तो सिंघा जो जेडे कहिंदे सी ना महाराज असी तो गरीब हाँ असी तो नाई सीबे हाँ असी तो छोटे मोटे काम करने वाले हाँ असी नहीं जंग कर सकते वो महाराज नूं पुछण लग पे महाराज जी लाहौर ते पहला हमला करिए कि दिल्ली ते महाराज कहिंदे कल ते कहिंदे सी वी असी तो कुछ करन जोगे नहीं हुण की हो गया महाराज पता नहीं तुसीं खंडे बाटे दे अमृत की भरिया होया सानू तां खुद नहीं पता लगता भी असीं पहला कुछ होर बोलते सी हुण साडी गल ही कुछ होर गई है उही बहादुर योधे सिंह नित्रे जिन्हां ने महाराज दसवें पातशाह जी ने राज करिया खालसा का नारा दे के दिल्ली लाहौर के बादशाह बना दिता वो पंथ प्रकाश में जो गल हुण आनी है किदां किदां दीआं मुसीबतां उहनां नूं झलणियां भी पईआं एवें सौखा ते परोस के राज तुरकण ने देना नहीं सीगा पर वो सारे जफर जाल के एक दिन खालसे का झंडा बुलंद होया लाहौर के तख्त भी दिल्ली के तख्त इतने वचन प्रवान करने जी हे गोबिंद हे गोपाल हे दयाल प्राण नाथ नाथ सखे दीन दर्द निवार हे समरथ अगम पूरन मोहे मया अंध महा भयान नानक पार आए प्रभ शरणागति कृपा निध एक अखर हर मन बस्त नानक हो वाहिगुरु नाम जहाज है चढ़े सुतरे पार जो श्रद्धा कर सेवंदे गुरु पार।